अजीत पांजरा हो और की होया आपकी छुट्टी सारी। मास्टर या नागिनी आई आ जाओ बच्चियो होइए इकट्ठे रल मिल रौन कलाइए रखो किताबा पेन कॉपिया दो पल मन पर चाहिए सत श्री अकाल जी। मैं तुहाड़ा अपना बिपन जोशी ते अद्धी छुट्टी सारी तुहाड़ा प्रोग्राम बच्चों का प्रोग्राम फैमिली शो ते अज दी रौनकां जिहड़ियां लगनगियां जी बच्चे सारे पहला स्कूल का नाम बोलणगे क्योंकि बच्चे बहुत ज़्यादा ने। बेटा स्कूल का नाम सारे बच्चे बोलो पहला स्कूल का नाम है। हाँ जी स्कूल का नाम है रॉयल कॉन्वेंट स्कूल। बेटा पिंड कहड़ा पैंदा इहनूं? धूरकोट निहाल सिंह वाला। ठीक है डिस्ट्रिक्ट पैंदी है मोगा। डिस्ट्रिक्ट पैंदी जी मोगा। तो बच्चे बड़े प्यारे ने स्कूल की बिल्डिंग बहुत ही प्यारी है। बेटा जोरदार ताड़ियाँ आपके लिए तो स्कूल लई। हाँ जी आ जाओ भरा आया साडा छोटा जिहा जोरदार ताड़ियाँ। वाह भाई वाह कंध च ना टक्कर मारी। हाँ जी कुछ नहीं वो वैसे ही बोला था। अच्छा। और कितों आने हो? मैं लोकल। लोकल मतलब निहाल सिंह वाला है? निहाल सिंह वाला। निहाल सिंह वाला है ना। ओ गुड ओके। केडी क्लास पढ़ते हो? मैं फिफ्थ ब्रिलियंस। फिफ्थ ब्रिलियंस। ब्रिलियंस ओके ओके ओके। तो आपको गाना आता है कौन सा? वीरोलिन। चलो वीरोलिन आंदो। टब बत्ती बोर थल्ले काली कार है। हाय टब बत्ती बोर थल्ले काली कार है ਤੇ ਘਰ ਵਿੱਚ ਮੇਰੇ ਜੁਣ ਮੇ ਜੇ ਯਾਰ ਨਹੀਂ ਉਹ ਬੈਠੇ ਅਸੀਂ ਵੱਢ ਖਾਣ ਨਾਮ ਜ ਲੈਂਦੇ ਅਸੀਂ ਬੈਠੇ ਆ ਬਿਠਾਇਆ ਬੰਦੇ ਉੱਠਣ ਨਹੀਂ ਦਿੰਦੇ ਲੈਂਦੇ ਮਿੰਟੋ ਮਿੰਟ ਪਟਨਾ ਤੂੰ ਹੱਸ ਬੱਲੀਏ ਕਿਹੜਾ ਕਰਦਾ ਤੰਗ ਮੈਨੂੰ ਦੱਸ ਬੱਲੀਏ ਸਾਡੇ ਮੈਟਰ 'ਚ ਆਉਂਦੀ ਨਾ ਪੁਲਿਸ ਬੱਲੀਏ ਕਰਦਾ ਤੰਗ ਕਿਹੜਾ ਦੱਸ ਬੱਲੀਏ ਜੱਟ ਗੈਂਗ ਨਹੀਂ ਬਣਾਉਂਦੇ ਗੈਂਗ ਰਨ ਕਰਦੇ ਵੈਪਨ ਰੱਖੇ ਆ ਚੜ੍ਹਦੇ ਤੋਂ ਚੜ੍ਹਦੇ ਨੇ ਜਿੱਥੇ ਚੱਲਦੇ ਕਾਨੇ ਪੂਰੀ ਲਹਿਰ ਫੜਦੇ ਬੰਦੇ ਜਿਗਰੇ ਵਾਲੇ ਆ ਸਾਡੇ ਨਾਲ ਖੜਦੇ ਨੇ ਦਿਨ ਢਲਦੇ ਹੀ ਹੋ ਜੇ ਸ਼ੁਰੂ ਦਿਨ ਬੱਲੀਏ ਬਸ ਕਿੰਨੇ ਟੱਕ ਨੇ ਪਿੰਡੇ ਤੇ ਨਾ ਤੂੰ ਗੇਣ ਬੱਲੀਏ ਹੋਇਆ ਵੈਰ ਪੂਣਾ ਕਰਦੇ ਨੂੰ ਚੇਰ ਬੱਲੀਏ ਮਿੰਟ ਲੱਗਦਾ ਨੀ ਖੋਲਦੇ ਆ ਸਿਰ ਬੱਲੀਏ ਸਿਰ ਪਰਚੇ ਬਥੇਰੇ ਮੁੱਕਦੇ ਆ ਯਾਰ ਦੇ ਚੰਗਾ ਦੱਸ ਕੇ ਜਦੋਂ ਵੀ ਹੱਟ ਜਾਵੇ ਮਾਰਦੇ ਖੇਡ ਮੁਕਾਈਏ ਜੱਟ ਪਹਿਲੀ ਸਰ ਨਾਲੇ ਚੱਲਦੇ ਨੇ ਮੁੜ ਤੋਂ ਜਟਾਂਦੇ ਪੁੱਤ ਨੀ ਸ਼ਹਿਰ ਤੇਰੇ ਭਾਵੇਂ ਸਾਡਾ ਨਾਂ ਪੁੱਛ ਲਈ ਨਾ ਚੱਲਦਾ ਏ ਟੌਪ ਹੀ ਉੱਤੇ ਤੇਰਾ ਯਾਰ ਉੱਤੋਂ ਮੁੱਢ ਨਾਲ ਮੋਢਾ ਜੋੜ ਖੜੇ ਯਾਰ ਨੀ ਮੇਰੇ ਡੱਬ ਬੱਤੀ ਬੋਰ ਥੱਲੇ ਕਾਲੀ ਕਾਰ ਹੈ ਡੱਬ ਬੱਤੀ ਬੋਰ ਥੱਲੇ ਕਾਲੀ ਕਾਰ ਹੈ। ਸੋ ਇਹਦੇ ਡੱਬ ਦੇ ਵਿੱਚ 32 ਬੋਰ ਹੈ ਆਪਾਂ ਕਢਾਉਣੇ ਆ ਤੋਂ 32 ਬੋਰ। ਠੀਕ ਹੈ ਠੀਕ ਹੈ ਦਿਖਾ ਕਿੱਥੇ ਤੇਰਾ 32 ਬੋਰ ਰੱਖੀ ਵੀ ਹੋ ਕਿੱਥੇ ਹੈ ਕਰੇ ਇਹੋ ਜਿਹਾ ਰੱਖੇਗਾ 32 ਬੋਰ ਨਾ ਪੁੱਤ ਹਜੇ ਬੱਚੇ ਹੋ ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ? ਮੈਂ ਪੁਲਿਸ ਆਫਿਸਰ। ਵੈਰੀ ਗੁੱਡ ਸਲੂਟ ਹੈ ਤੁਹਾਨੂੰ। ਠੀਕ ਹੈ ਆਹ ਕਿਹੜਾ ਸਲੂਟ ਹੁੰਦਾ? ਥੈਂਕ ਯੂ ਐਂ ਹੁੰਦਾ। ਵੈਰੀ ਗੁੱਡ ਓਕੇ ਵੱਡੇ ਹੋ ਕੇ ਪੁਲਿਸ ਵਾਲਾ ਬਣਨਾ। ਚਲੋ ਠੀਕ ਹੈ ਬੇਟੇ ਇਹ ਇਹ ਦੱਸੋ ਸਾਰੇ ਉਰੇ ਟੀਚਰਸ ਖੜੇ ਨੇ ਸਾਰਿਆਂ ਤੋਂ ਬੈਸਟ ਟੀਚਰ ਤੁਹਾਡੇ ਕਿਹੜੇ ਨੇ? ਹਰਦੀਪ ਮੈਮ। ਹਰਦੀਪ ਮੈਮ ਅਤੇ ਇਹ ਦੱਸੋ ਡਰ ਕਿਹੜੇ ਟੀਚਰਸ ਤੋਂ ਲੱਗਦਾ ਸਭ ਤੋਂ ਜ਼ਿਆਦਾ? ਕਿਸ ਤੋਂ ਡਰਦਾ? ਕਿਸੇ ਇੱਕ ਤੋਂ? ਕਿਸੇ ਤੋਂ ਵੀ ਨਹੀਂ। ਚਲੋ ਠੀਕ ਹੈ ਹੈਂ ਅੱਜ ਤੱਕ ਮੈਨੂੰ ਕਿਸੇ ਨੇ ਮਾਰਿਆ ਨਹੀਂ। ਚਲੋ ਠੀਕ ਹੈ ਜ਼ੋਰਦਾਰ ਤਾੜੀਆਂ ਲਾਓ ਜੀ ਇਸ ਬੱਚੇ ਲਈ। ਥੈਂਕ ਯੂ ਆ ਲੈ ਜਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ? ਹਾਂਜੀ। ਕੀ ਨਾਮ ਤੁਹਾਡਾ? ਬ੍ਰਹਮਪ੍ਰੀਤ। ਗੁੱਡ ਓਕੇ ਕੀ ਕਰਕੇ ਦਿਖਾਓਗੇ? ਸਟੈਂਡ ਅਪ ਕਾਮੇਡੀ। ਸਟੈਂਡ ਅਪ ਕਾਮੇਡੀ ਓਕੇ ਠੀਕ ਹੈ ਮਾਈਕ ਉਧਰ ਦੇਖ ਕੇ ਕੈਮਰੇ 'ਚ। ਟੌਪਰ ਵਾਲੇ ਬੱਚੇ ਜਿਨਕਾ ਯੂ ਨੋ ਸਿਲੇਬਸ ਐਗਜ਼ਾਮ ਕੇ 100 ਦਿਨ ਪਹਿਲੇ ਆਲਰੇਡੀ ਹੋਆ ਰਹਤਾ ਹੈ वो छोड़ो अगले सेमेस्टर के भी चैप्टर पढ़ रहे हैं एंड ना एंड यू नो व्हाट अगर तुम लोगों एग्जाम के एक दिन पहले ना इनसे इनके घर जाना ये तुमको पढ़ते हुए नहीं मिलेंगे दे विल बी वॉचिंग टीवी और लिसनिंग सॉन्ग्स ऑन स्पॉटिफाई ये ना अगर तुम इनसे पूछोगे
Why aren't you studying? ये बोलेंगे मूड फ्रेश कर रहा हूँ फिर फ्रेश माइंड से एग्जाम लिखूंगा। एंड अगर यही चीज़ वो बच्चे करें जिनका सिलेबस अभी तक कंप्लीट नहीं है, खैर उनका तो कभी होने वाला भी नहीं है इसके बाद, एक वो बच्चे होते हैं ना बैक बेंचर्स, टीचर इज वेरी कंसर्न, ये बच्चा पढ़ रहा है, बेटा तू पढ़ ले, टीचर की सारी नज़र इस पे, बेटा समझ आ रहा है, उसको फर्क नहीं पड़ रहा। टीचर बोलेगा एडिडास, इनको सुनेगा एबी बास, फिर ये पढ़ेंगे अब्बास बास और ये पेपर में लिख के आएंगे देवदास। ओके गाइस लेट्स बी सीरियस, यहाँ पे मजाक चल रहा है ना, दो मिनट। हाँ। एक वो वाले बच्चे होते हैं इंपॉर्टेंट क्वेश्चंस, राइट, टीचर ने सारा साल तुम्हें पढ़ाया वेरी नाइसली, ईच क्वेश्चन अच्छे से डीपली डेप्थ में, फिर एग्जाम के एक दिन पहले या फिर एग्जाम स्टार्ट होने से एक घंटा पहले बुक लेके आएंगे, मैम कैन आई प्लीज हैव द इम्पॉर्टेंट क्वेश्चंस, टीचर भी लाइक सीरियसली सारा साल तुम्हें इसलिए बताया, आ बेटा मैं तुझे सारा क्वेश्चन ही पेपर दे पकड़ा देती हूँ। एंड एक होते हैं ना वो वाले बच्चे नोट्स बनाने वाले बच्चे, सारा साल नोट्स बनाएंगे बट उनको कभी काम तो आते नहीं है, चलो वो बात अलग है। एक होते हैं ना वो वाले बच्चे सारा दिन बर्बाद करके रात को 10-12 बजे ना ये पढ़ने बैठेंगे, पता क्या करेंगे, अपने से भी दो गुना मोटी बुक लेके दो गुना कहेंगे आज सब कुछ पढ़ देंगे, सब कुछ विद इन सेकेंड्स एंड मिनट्स, एंड एक लाइन पढ़ेंगे, पुराने जमाने के बंदर गन्ना खाते थे केला नहीं खाते थे, वहां अटक जाएंगे। Anyone knows पुराने जमाने के बंदर कैसे दिखते होंगे? Surely like my best friend, I know that. And वो सब छोड़ो, and ये अगले दिन पेपर में भी वो लिख के आएंगे जो इन्होंने रात में पढ़ा होता है। You know what? Question आएगा, अंग्रेजों को भारत में से किसने भगाया? Anyone knows it? Answer. महात्मा गांधी, right? Right. महात्मा गांधी. And but ये पता क्या लिख के आएंगे जो इन्होंने रात में पढ़ा? ये लिखेंगे बंदरों ने गन्ना खा के। तो बच्ची बहुत एक्टिव है, थोड़ी क्लास केड़ी है? 8th क्लास है। स्टडी केवे हो तुसी, केड़ी एवरेज है थोड़ी, जिहड़े तुसी गलबात कर रहे सी, वध पढ़न वाले हो जां मतलब बांदर ने गन्ना खा के? ओ डीसेंट, बिल्कुल लाइक एग्जाम तो बहुत टाइम पहला भी नहीं पढ़ते, जिहड़ी प्रिपरेटरी हॉलीडेज मिलदी है ना, आई एम स्टडिंग विद इन दैट। ओके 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 ओके, ते 7th क्लास च किन्ने परसेंट आई सी? 97.4। गुड। ते ਤੁਸੀਂ, ਤੁਹਾਡੀ ਵੋਕਲ ਟੂਨ ਬਹੁਤ ਵਧੀਆ ਹੈ, ਗੱਲ ਕਰਨ ਦਾ ਤਰੀਕਾ। ਥੈਂਕ ਯੂ। ਤੁਸੀਂ ਵੱਡੇ ਹੋ ਕੇ ਜ਼ਿੰਦਗੀ 'ਚ ਕੀ ਸੋਚਿਆ, ਕੀ ਪਲਾਨ ਹੈ, ਕੀ ਬਣਨਾ? ਕਾਰਡੀਓਲੋਜਿਸਟ। ਓਕੇ, ਅਤੇ ਜੇ ਸ਼ੋਅ ਦੀ ਹੋਸਟ ਕਰਨਾ ਪਏ ਤੁਹਾਨੂੰ ਇਹ ਅੱਧੀ ਛੁੱਟੀ ਸਾਰੀ ਕਰ ਸਕਦੇ ਹੋ? ਫੋਰ ਸ਼ੋਰ। ਚਲੋ ਠੀਕ ਹੈ, ਅੱਜ ਬੇਟਾ ਹੁਣ ਕੁਛ ਟਾਈਮ ਲਈ ਇਹ ਹੋਸਟ ਕਰਨਗੇ ਸ਼ੋਅ, ਠੀਕ ਹੈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਬਿਪਿਨ ਜੋਸ਼ੀ ਅਤੇ ਤੁਸੀਂ ਦੇਖ ਰਹੇ ਹੋ ਅੱਧੀ ਛੁੱਟੀ ਸਾਰੀ। ਤੁਹਾਡਾ ਨਾਮ ਹੈ ਜੀ? ਤੁਹਾਡਾ ਨਾਮ ਨਹੀਂ, ਮੇਰਾ ਵੱਡਾ ਨਾਮ ਹੈ। ਬੇਟਾ ਤੁਸੀਂ ਮਜ਼ਾਕ ਬਹੁਤ ਕਰਦੇ ਹੋ। ਹੈ ਜੀ, ਮਜ਼ਾਕ ਤੁਹਾਨੂੰ ਕੁਝ ਜ਼ਿਆਦਾ ਆਉਂਦਾ ਨਾ, ਅੱਜ ਆਪਾਂ ਤੁਹਾਡਾ ਮਜ਼ਾਕ ਕਰਦੇ ਹਾਂ, ਆਓ ਅੱਗੇ ਆਓ। ਤੁਹਾਡਾ ਪਿੰਡ ਕਿਹੜਾ ਪੈਂਦਾ? ਮੇਰਾ ਪਿੰਡ ਆਪਣਾ ਨਾ, ਜਦੋਂ ਆਪਣਾ ਇੱਥੋਂ ਦੀ ਮੇਰਾ ਪਿੰਡ, ਪਹਿਲਾਂ ਇਹਨਾਂ ਨੂੰ ਸਲਾਹ ਕਰ ਲੈਣ ਦਿਓ। ਪਿੰਡ ਜੀ, ਮੇਰਾ ਪਿੰਡ ਪੈਂਦਾ ਜ਼ਿਲ੍ਹੇ ਸੰਗਰੂਰ 'ਚ। ਸੰਗਰੂਰ 'ਚ ਤੁਸੀਂ ਇੰਨੀ ਦੂਰ ਆਏ ਹੁੰਦੇ ਹੋ? ਆਉਣਾ ਪੈਂਦਾ ਜੀ, ਸਕੂਲ ਬਹੁਤ ਵਧੀਆ ਜੀ, ਮੈਂ ਪੜ੍ਹਦਾ ਜਿੱਥੇ, ਇਹ ਰਾਇਲ ਕਾਨਵੈਂਟ ਸਕੂਲ ਬਹੁਤ ਵਧੀਆ ਸਕੂਲ ਹੈ ਨਾ। ਵੈਰੀ ਨਾਈਸ। ਸਾਡਾ ਪਿੰਡ ਇੱਥੋਂ ਸਕੂਲ ਹੀ ਐਜਾ, ਯੂ نو। ਹਾਂਜੀ, ਸਕੂਲ ਹੀ ਐਜਾ ਸਾਡਾ। ਸਕੂਲ ਐਜਾ ਹੀ ਆ ਸਾਡਾ। ਅਮੇਜ਼ਿੰਗ। ਆ ਤੁਸੀਂ ਤਾਂ ਐਂਕਰ ਹੋਗੇ, ਤੁਸੀਂ ਇੱਥੇ ਕਿੱਥੇ ਪੜ੍ਹਦੇ ਹੋ? ਮੈਂ ਛੋਟੀ ਹੁੰਦੀ ਇੱਥੇ ਹੀ ਪੜ੍ਹ ਕੇ ਗਈ ਆ। ਚਲੋ ਠੀਕ ਹੈ। ਹਾਂਜੀ, ਤੁਹਾਨੂੰ ਕਿਵੇਂ ਸ਼ੌਂਕ ਪਿਆ ਜੀ ਆਹ ਬੋਲਣ ਦਾ? ਇੱਕ ਨਾ MH1 ਤੇ ਨਾ ਹੁੰਦਾ ਸੀ ਬਿਪਨ ਜੋਸ਼ੀ, ਬਹੁਤ ਕਿਟਪਿਟ ਕਰਦਾ ਸੀਗਾ, ਦੇਖ ਦੇਖ ਕੇ ਮੈਂ ਵੀ ਸਿੱਖ ਗਈ, ਯੂ نو। ਓਕੇ ਓਕੇ ਓਕੇ, ਤੁਹਾਨੂੰ ਪੈਸੇ ਪੂਸੇ ਵਧੀਆ ਬਣਦੇ ਹੋਣੇ ਜੀ ਇਹਦੇ ਤਾਂ? ਹਾਂਜੀ ਹਾਂਜੀ। ਤੇ ਜੇ ਮੈਂ ਸਿੱਖਣਾ ਹੋਵੇ ਕੰਮ ਜੀ, ਕਿੰਨਾ ਟਾਈਮ ਲੱਗੂਗਾ? ਤੁਹਾਨੂੰ ਤਾਂ ਲੱਗ ਜਾਣਗੇ ਜਿਸ ਹਿਸਾਬ ਨਾਲ ਤੁਸੀਂ ਬੋਲ ਰਹੇ ਹੋ, 15-10 ਸਾਲ ਤਾਂ ਆਰਾਮ ਨਾਲ ਲੱਗ ਜਾਣਗੇ। ਓਹ, ਫਿਰ ਮਤਲਬ ਬੁੜਾ ਹੋਇਆ ਸ਼ੋਅ ਕਰੂੰਗਾ? ਹਾਂਜੀ ਕਰ ਲਿਓ, ਏਜ ਕੌਣ ਦੇਖਦਾ। ਹਾਏ ਕਿਆ ਬਾਤ ਹੈ, ਤੁਸੀਂ ਜ਼ਰੂਰ ਐਂਕਰਿੰਗ ਕਰ ਸਕਦੇ ਹੋ, ਤੇ ਜ਼ੋਰਦਾਰ ਤਾੜੀਆਂ ਇਸ ਭੈਣ ਲਈ। ਥੈਂਕ ਯੂ ਸੋ ਮਚ। ਹਾਂਜੀ, ਹੁਣ ਤੁਹਾਨੂੰ ਦਿਖਾਵਾਂਗੇ ਜੀ ਰਾਇਲ ਕਾਨਵੈਂਟ ਸਕੂਲ ਦੇ ਮੁੰਡੇ ਅਤੇ ਕੁੜੀਆਂ ਦਾ ਭੰਗੜਾ।
ਤਿਆਰੀ ਕਿੰਨਾ ਨੇ ਕਰਾਈ ਇਹਦਾ ਗਿੱਧੇ ਦੀ? ਮਮਤਾ ਮੈਮ ਨੇ। ਬੇਟਾ ਮਮਤਾ ਮੈਮ ਲਈ ਜ਼ੋਰਦਾਰ ਤਾੜੀਆਂ, ਬਹੁਤ ਸੋਹਣਾ ਪਰਫਾਰਮੈਂਸ ਇਹਨਾਂ ਦੀ। ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ? ਮੈਂ ਡਾਕਟਰ। ਵੈਰੀ ਗੁੱਡ। ਤੁਸੀਂ ਵੱਡੇ ਹੋ ਕੇ? ਪਤਾ ਨਹੀਂ, ਹਜੇ ਪਤਾ ਨਹੀਂ, ਸੋਚਿਆ ਹੀ ਨਹੀਂ। ਤੁਸੀਂ ਪੁੱਤ ਵੱਡੇ ਹੋ ਕੇ? ਸੋਚਾਂਗੇ। ਇਕੱਠੀ ਰਹਿੰਦੇ ਹੋ ਹਨਾ ਤੁਸੀਂ ਪੁੱਤ? CA। CA, ਵੈਰੀ ਗੁੱਡ। ਡਾਕਟਰ। ਡਾਕਟਰ? ਹਾਂਜੀ ਡਾਕਟਰ। ਡਾਕਟਰ ਬਾਹਰ ਜਾਣਾ। ਬਾਹਰ ਜਾਣਾ? ਹਾਂਜੀ। ਸਕੂਲ ਤੋਂ? ਕੈਨੇਡਾ। ਕੈਨੇਡਾ ਜਾਣਾ ਹੈ, ਉੱਥੇ ਜਾ ਕੇ ਦੇਖਾਂਗੇ। ਕੀ ਕੈਨੇਡਾ? ਹਾਂ ਕੰਮ ਦੇਖਾਂਗੇ। ਅੱਛਾ ਕੰਮ ਦੇਖਾਂਗੇ, ਕੰਮ ਕਰਦੇ ਨਹੀਂ ਹੈਗੇ ਕਿ ਦੇਖਾਂ? ਦੇਖਣਾ ਇਕੱਲਾ ਕੰਮ ਕਰਾਂਗੇ ਵੀ। ਚਲੋ ਠੀਕ ਹੈ। ਤੁਸੀਂ? ਕੈਨੇਡਾ। ਕੈਨੇਡਾ? ਤੁਸੀਂ? ਪੁਲਿਸ ਆਫਿਸਰ। ਵੈਰੀ ਗੁੱਡ, ਸਲੂਟ ਹੈ ਤੁਹਾਨੂੰ। ਤੁਸੀਂ? ਫੋਰਨ ਜਾ ਕੇ ਡਾਕਟਰ। ਫੋਰਨ ਜਾ ਕੇ ਡਾਕਟਰ? ਇੱਥੇ ਨਾ ਕੰਮ ਆਇਓ, ਪੰਜਾਬ ਵਾਲਿਆਂ ਦੇ ਕਿਸੇ ਦੇ, ਉਹਨਾਂ ਦੇ ਕੰਮ ਆਇਓ, ਅੰਗਰੇਜ਼ਾਂ ਦੇ। ਪਤਾ ਨਹੀਂ। ਆ ਵਾਹ ਵੀ ਵਾਹ। ਹਾਂ ਵੀ ਸੋਚਿਆ ਹੀ ਨਹੀਂ। ਸੋਚਿਆ ਨਹੀਂ? ਗਵਰਨਮੈਂਟ ਜੋਬ। ਗਵਰਨਮੈਂਟ ਜੋਬ, ਵੈਰੀ ਗੁੱਡ। ਆਰਮੀ। ਆਰਮੀ, ਸਲੂਟ ਹੈ ਤੁਹਾਨੂੰ ਵੀ, ਜ਼ੋਰਦਾਰ ਤਾੜੀ ਹੈ ਨਾ ਸਾਰੀ ਟੀਮ ਲਈ। ਤੁਹਾਡਾ ਨਾਮ ਕੀ ਹੈ? ਮਿਲਨਪ੍ਰੀਤ ਕੌਰ। ਮਿਲਨਪ੍ਰੀਤ ਕੌਰ, ਓਕੇ। ਤੇ ਤੁਹਾਡਾ ਨਾਮ ਕੀ ਹੈ? ਅਮਨਪ੍ਰੀਤ ਕੌਰ। ਅਮਨ, ਕੀ ਕਰਕੇ ਦਿਖਾਓਗੇ ਤੁਸੀਂ? ਰੁਤਬਾ ਸੌਂਗ। ਸੌਂਗ ਰੁਤਬਾ? ਚਲੋ ਠੀਕ ਹੈ। ਮਾਈਕ ਪੁੱਤਰ ਆਵਾਜ਼ ਉੱਚੀ ਰੱਖਿਓ, ਠੀਕ ਹੈ? ਹਲੇ ਵੀ ਕੁਝ ਸੋਚ ਲੈ ਵੀ ਮੇਰੀ ਮਾਂ, ਜੇ ਮਨ ਸਮਝਾ ਲਵੇ ਕਿਧਰੇ। ਹਲੇ ਵੀ ਕੁਝ ਸੋਚ ਲੈ ਵੀ ਮੇਰੀ ਮਾਂ, ਜੇ ਮਨ ਸਮਝਾ ਲਵੇ ਕਿਧਰੇ। ਕਿਤੇ ਨਿਸ਼ਾਨੋ ਸ਼ੌਕ ਤਾਂ ਜਾਂਦੀਆਂ ਮੁਹੱਬਤਾਂ ਦੇ ਤਾਲਵੇ ਕਿਧਰੇ। ਕਿਤੇ ਨਹੀਂ ਤੇਰਾ ਰੁਤਬਾ ਘਟਦਾ, ਜੇ ਹੱਸ ਕੇ ਬੁਲਾ ਲਵੇ। ਉਹ ਤਾਂ ਤੁਸੀਂ ਵੱਡੇ ਹੋ ਕੇ ਕੀ ਬਣਨਾ? ਫੋਰਨ ਜਾਣਾ। ਉੱਥੇ ਜਾ ਕੇ ਕੀ ਕਰਨਾ? ਉੱਥੇ ਜਾ ਕੇ ਕੰਮ। ਕਿਹੜਾ ਕੰਮ? ਜਿਹੜਾ ਮਿਲ ਜੂਗਾ। ਜਿਹੜਾ ਮਿਲ ਜੂਗਾ। ਚਲੋ ਤੁਸੀਂ ਪੁੱਤ? ਆਰਮੀ ਆਫਿਸਰ। ਵੈਰੀ ਗੁੱਡ। ਸਿੰਗਰ। ਵੈਰੀ ਗੁੱਡ। ਸਿੰਗਰ। ਸਿੰਗਰ, ਵਾਹ ਬਈ, ਨੂਰਾ ਸਿਸਟਰ ਟਾਈਪ, ਠੀਕ ਹੈ। ਜ਼ੋਰਦਾਰ ਤਾੜੀਆਂ ਨਾ ਭੈਣਾਂ ਲਈ, ਗੋਡ ਬਲੈਸ ਯੂ, ਥੈਂਕ ਯੂ। ਆ ਜਾਓ, ਬੋਲੀਆਂ ਪਾ ਕੇ ਦਿਖਾਵਾਂਗੇ। ਬੋਲੀਆਂ ਪਾ ਕੇ? ਤੇ ਗਿੱਧਾ ਕੌਣ ਪਾਊਗਾ? ਗਿੱਧਾ ਵੀ ਤੁਸੀਂ ਪਾਓਗੇ ਤੇ ਬੋਲੀਆਂ ਵੀ ਤੁਸੀਂ ਪਾਓਗੇ, ਜਾਂ ਬਾਹਰੋਂ ਕੁਛ ਸਪੈਸ਼ਲ ਬੋਲੀਆਂ ਪਾਉਣ ਵਾਸਤੇ? ਨਹੀਂ ਨਹੀਂ, ਅਸੀਂ ਪਾਵਾਂਗੇ। ਤੁਸੀਂ ਆਪੇ ਪਾਓਗੇ? ਆਉਂਦੇ ਮੁੰਡਿਆ ਜਾਂਦੇ ਮੁੰਡਿਆ, ਚੱਕ ਲਿਆ ਬਾਜ਼ਾਰ ਵਿੱਚੋਂ ਪਾਈਏ ਵੇ, ਛੱਡ ਖੇੜਾ ਫੇਸਬੁੱਕ ਦਾ, ਆੜੀ ਅਸਲੀ ਕਿਤਾਬਾਂ ਨਾਲ ਪਾਈਏ ਵੇ, ਛੱਡ ਖੇੜਾ ਫੇਸਬੁੱਕ ਦਾ, ਆੜੀ ਅਸਲੀ ਕਿਤਾਬਾਂ ਨਾਲ ਪਾਈਏ ਵੇ, ਛੱਡ ਖੇੜਾ ਫੇਸਬੁੱਕ ਦਾ, ਆੜੀ ਅਸਲੀ ਕਿਤਾਬਾਂ ਨਾਲ ਪਾਈਏ ਵੇ, ਛੱਡ ਖੇੜਾ ਫੇਸਬੁੱਕ ਦਾ। ਪੜ੍ਹ ਲੋਣੀ ਕੁੜੀਓ, ਲਿਖ ਲੋਣੀ ਕੁੜੀਓ, ਪੜ੍ਹ ਲੋਣੀ ਕੁੜੀਓ, ਲਿਖ ਲੋਣੀ ਕੁੜੀਓ, ਪੜ੍ਹ ਲਿਖ ਪਾਇਓ ਗਿਆਨ ਕੁੜੀਓ, ਸਿੱਧਾ ਰੱਖਿਓ ਪੜ੍ਹਾਈ ਚ ਧਿਆਨ ਕੁੜੀਓ, ਸਿੱਧਾ ਰੱਖਿਓ ਪੜ੍ਹਾਈ ਚ ਧਿਆਨ ਕੁੜੀਓ, ਸਿੱਧਾ ਰੱਖ ਚ ਧਿਆਨ ਕੁੜੀਓ। ਆਨੀ ਹਿੰਦੀ ਏ, ਆਨੀ ਪੰਜਾਬੀ ਏ, ਆਨੀ ਭੈਣ ਵਿਗਿਆਨੋ, ਨਾਲ ਡਰਾਇੰਗ ਸਰੀਰਕ ਲਿਆਈ ਸਿੱਖਿਆ ਸਮਾਜਿਕ ਦਾਨੋ, ਹਿਸਾਬ ਬਿਨਾ ਤਾਂ ਜਮਾਂ ਨਹੀਂ ਸਰਨਾ ਬਈ, ਹਿਸਾਬ ਬਿਨਾ ਤਾਂ ਜਮਾਂ ਨਹੀਂ ਸਰਨਾ, ਸੱਚੀ ਗੱਲ ਸਮਝਾ ਵਿੱਚ ਕੰਪਿਊਟਰ ਦੇ, ਸੋਹਣੇ ਫੌਂਟ ਬਣਾਈਏ ਵਿੱਚ ਕੰਪਿਊਟਰ ਦੇ, ਸੋਹਣੇ ਫੌਂਟ ਬਣਾਈਏ ਵਿੱਚ ਸੋਹਣੇ ਫੌਂਟ ਕੰਪਿਊਟਰ ਦੇ, ਸੋਹਣੇ ਫੌਂਟ ਬਣਾਈਏ ਵਿੱਚ ਕੰਪਿਊਟਰ ਦੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਫੇਰ ਦੇ ਖੀਰ ਵਿੱਚ ਡੋਈ ਵੀ, ਪੜ੍ਹੇ ਲਿਖੇ ਦੇਸ਼ ਆਪਣਾ, ਅਨਪੜ੍ਹ ਨਾ ਕਹਾਵੇ ਕੋਈ ਵੀ, ਪੜ੍ਹੇ ਲਿਖੇ ਦੇਸ਼ ਆਪਣਾ, ਅਨਪੜ੍ਹ ਨਾ ਕਹਾਵੇ ਕੋਈ ਵੀ, ਪੜ੍ਹੇ ਲਿਖੇ ਦੇਸ਼ ਆਪਣਾ। ਕੁੜੀਆਂ ਸੋਹਣੀਆਂ ਸਨ ਅੱਖੀਆਂ, ਰੋਇਲ ਦੀਆਂ ਕੁੜੀਆਂ ਸੋਹਣੀਆਂ ਸਨ ਅੱਖੀਆਂ, ਖਗੜਾ ਵਿੱਚ ਨਾਮ ਗਵਾਉਂਦੀਆਂ ਨੇ, ਹਰ ਸਾਲ ਫਸਟ ਤਿਆਰੀ ਕਿਹਨੇ ਕਰਾਈ ਹੈ ਗਿੱਧੇ ਦੀ? ਮਮਤਾ ਮੈਮ। ਮਮਤਾ ਮੈਮ ਨੇ, ਵੈਰੀ ਗੁੱਡ, ਬਹੁਤ ਸੋਹਣਾ ਡਾਂਸ ਹੈ ਜੀ। ਲਖਵੀਰ ਮੈਮ ਨੇ। ਲਖਵੀਰ ਮੈਮ ਨੇ ਵੀ, ਓਕੇ। ਲਖਵੀਰ ਮੈਮ ਦਾ ਬਹੁਤ ਬਹੁਤ ਥੈਂਕ ਯੂ।
ਤੇ ਸਿਰਫ ਬੱਚੇ ਹੁਣ ਇਹ ਦੱਸਣਾ ਹੈਗਾ ਤੁਸੀਂ ਵੱਡੇ ਹੋ ਕੇ ਬਣਨਾ ਕੀ ਹੈ, ਠੀਕ ਹੈ? ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ? ਡਾਕਟਰ। ਵੈਰੀ ਗੁੱਡ। ਜੱਜ। ਜੱਜ? ਓ ਡਾਕਟਰ। ਡਾਕਟਰ। ਲਾਇਰ। ਲਾਇਰ। ਓਕੇ। ਜੱਜ। ਜੱਜ। ਇੰਜੀਨੀਅਰ। ਇੰਜੀਨੀਅਰ। ਪੁਲਿਸ ਆਫੀਸਰ। ਸਲੂਟ ਹੈ ਤੁਹਾਨੂੰ। ਡਾਕਟਰ। ਡਾਕਟਰ ਸਾਹਿਬ। ਆਈਪੀਐਸ ਆਫੀਸਰ। ਵੈਰੀ ਗੁੱਡ। ਡਾਕਟਰ। ਡਾਕਟਰ ਤੁਸੀਂ? ਡਾਕਟਰ। ਓਕੇ। ਲਾਇਰ। ਓਕੇ। ਆਪਾਂ ਤਾਂ ਕੈਨੇਡਾ ਜਾਣਾ। ਤੁਸੀਂ? ਲਾਇਰ। ਤੁਸੀਂ ਲਾਇਰ ਬਣਨਾ, ਤੁਸੀਂ ਕੀ ਬਣਨਾ ਪੁੱਤ? ਸੀਏ। ਸੀਏ। ਟੀਚਰ। ਟੀਚਰ। ਵੈਰੀ ਗੁੱਡ। ਤੁਸੀਂ? ਆਈਪੀਐਸਸੀ ਆਫੀਸਰ। ਵੈਰੀ ਗੁੱਡ। ਸਲੂਟ ਹੈ ਜੀ ਇਹਨਾਂ ਸਾਰੇ ਬੱਚਿਆਂ ਨੂੰ ਤੇ ਰਾਇਲ ਕਨਵੈਂਟ ਸਕੂਲ ਦੇ ਵਿੱਚ ਬੱਚਿਆਂ ਦੀ ਤੁਸੀਂ ਸਿੱਖਿਆ ਦੇਖ ਸਕਦੇ ਹੋ ਤੇ ਬੱਚੇ ਵੱਡੇ ਹੋ ਕੇ ਕੋਈ ਇੰਜੀਨੀਅਰ ਬਣ ਰਿਹਾ, ਕੋਈ ਜੱਜ ਬਣ ਰਿਹਾ, ਇਹ ਰਾਇਲ ਕਨਵੈਂਟ ਸਕੂਲ ਦੀ ਜਿਹੜੀ ਪ੍ਰਾਪਤੀ ਹੈ। ਜ਼ੋਰਦਾਰ ਤਾੜੀਆਂ ਇਹਨਾਂ ਭੈਣਾਂ ਲਈ ਤੇ ਇਹਨਾਂ ਬੱਚਿਆਂ ਲਈ। ਥੈਂਕ ਯੂ, ਥੈਂਕ ਯੂ। ਹਾਂ ਵੀ ਕੀ ਨਾਮ ਹੈ ਮੁੰਡਿਆ? ਪ੍ਰਭਪ੍ਰੀਤ ਸਿੰਘ ਜੀ। ਪ੍ਰਭਪ੍ਰੀਤ, ਐਂ ਹੋ ਜਾ ਬਹੁਤ ਥੋੜ੍ਹਾ ਜਿਹਾ। ਤੇ ਦਸਤਾਰ ਤੁਹਾਡੀ ਬਹੁਤ ਜ਼ਿਆਦਾ ਸੋਹਣੀ ਹੈ, ਕਿਹਨੇ ਬੰਨੀ ਹੈ? ਪਾਪਾ ਨੇ ਬੰਨੀ ਹੈ ਜੀ। ਪਾਪਾ ਨੇ ਬੰਨੀ ਹੈ। ਓਕੇ, ਵੈਰੀ ਗੁੱਡ। ਪਾਪਾ ਕੀ ਕੰਮ ਕਰਦੇ ਨੇ? ਪਾਪੀ ਐਗਰੀਕਲਚਰ। ਪਾਪੀ ਨਹੀਂ, ਪਾਪਾ ਜੀ ਐਗਰੀਕਲਚਰ ਬਲਾਕ ਅਫਸਰ। ਖੇਤੀਬਾੜੀ ਹੀ? ਖੇਤੀਬਾੜੀ ਬਲਾਕ ਅਫਸਰ। ਐਗਰੀਕਲਚਰ ਤੇ ਬੜੇ ਪੰਜਾਬ, ਮੈਂ ਵੀ ਇੱਥੋਂ ਹੀ ਆ, ਸੰਗਰੂਰ ਕੋਲ ਹੈ ਮੇਰਾ ਪਿੰਡ। ਠੀਕ ਹੈ ਜੀ। ਉਹ ਐਗਰੀਕਲਚਰ ਫਾਰਮਰ। ਓ ਯੋ ਵਾਟਸ ਤੇ ਹੁਣ ਕੀ ਕਰਕੇ ਦਿਖਾਓਗੇ? ਜੋਕਸ। ਚਲ ਸੁਣਾ ਦੇ ਜੋਕ, ਉੱਚੀ ਬੋਲਣਾ। ਇੱਕ ਵਾਰ ਇੱਕ ਪੰਜਾਬੀ ਹਰਿਆਣੇ ਗਿਆ, ਉਹ ਤਾਂ ਹਰਿਆਣੇ ਜਾਂਦਾ ਜਾਂਦਾ ਖੂਹ 'ਚ ਡਿੱਗ ਪਿਆ। ਉੱਧਰੋਂ ਇੱਕ ਹਰਿਆਣਾ ਵੀ ਆਉਂਦਾ ਸੀਗਾ ਅਤੇ ਖੂਹ 'ਚ ਆਵਾਜ਼ ਆਈ, ਬਚਾਓ ਬਚਾਓ। ਅਤੇ ਉਹ ਹਰਿਆਣੀ ਕਹਿੰਦਾ, ਕੌਣ ਸਿਆ ਭਾਈ? ਉਹ ਕਹਿੰਦਾ, ਅਸੀਂ ਹਾਂ ਅਸੀਂ। ਉਹ ਕਹਿੰਦਾ, ਅਗਰ ਇਹ ਕਰ ਰਹੇ ਹੋ ਤਾਂ ਕੱਢ ਲਏ, ਤੇ ਤੁਮ ਤੋਂ ਅਸੀਂ ਹੋ, ਹਮ ਤੋਂ ਚਲੇ ਭਾਈ। ਵੈਰੀ ਗੁੱਡ, ਵੈਰੀ ਗੁੱਡ। ਪੁੱਤ ਵੱਡੇ ਹੋ ਕੇ ਕੀ ਬਣਨਾ? ਸਰ ਪਾਇਲਟ। ਪਾਇਲਟ ਬਣਨਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡਾ ਸ਼ਡਿਊਲ ਕੀ ਹੈ? ਸਵੇਰੇ 6 ਵਜੇ ਉੱਠ ਜਾਈਦਾ ਤੇ ਬਾਅਦ ਚੋਂ ਜਾ ਕੇ ਰੋਟੀ। ਸਵੇਰੇ 6 ਵਜੇ ਉੱਠ ਕੇ ਸਿੱਧਾ ਬਾਥਰੂਮ? ਇਹ ਇੰਨਾ ਡੀਪਲੀ ਜਾਣ ਦੀ ਲੋੜ ਨਹੀਂ, ਉਹ ਤਾਂ ਸਰ ਬਾਅਦ ਚ ਰੋਟੀ ਖਾਂਦੀ ਆ, ਰੋਟੀ ਖਾ ਕੇ ਸਕੂਲ ਆ ਜਾਂਦਾ, ਸਕੂਲ ਤੋਂ ਬਾਅਦ ਪੜ੍ਹ ਲਈਦਾ, ਪੜ੍ਹ ਕੇ ਫਿਰ ਖੇਡਣ ਨਹਾਉਂਦੇ ਨਹੀਂ ਹੈਗੇ ਸਰ? ਨਹਾਉਂਦੇ ਆ। ਅੱਛਾ, ਠੀਕ ਹੈ। ਸਰ ਬਾਅਦ ਚੋਂ ਗਰਾਊਂਡ ਖੇਡਣ ਚਲੇ ਜਾਈਦਾ, ਫਿਰ ਰਾਤ ਨੂੰ ਆ ਕੇ ਰੋਟੀ ਖਾ ਕੇ ਸੋ ਪੈ ਜਾਈਦਾ। ਮੈਂ ਫਿਰ ਪੈ ਜਾਂਦੇ ਹਾਂ। ਐਡੀ ਕਿ ਜ਼ਿੰਦਗੀ ਹਰੇਕ ਬੰਦੇ ਦੀ, ਹੈ ਨਾ? ਸਵੇਰੇ ਉੱਠਦਾ, ਸਕੂਲ ਆਇਆ, ਰੋਟੀ ਪਾਣੀ ਖਾਧੀ, ਸੌਂ ਗਿਆ, ਫਿਰ ਸਕੂਲ ਆ ਗਿਆ। ਐਡੀ ਕੁ ਜ਼ਿੰਦਗੀ ਉੱਥੇ ਘੁੰਮਣ ਘੇਰੀ ਚੱਲ ਰਹੀ ਆ ਜਵਾਕਾਂ ਦੇ। ਇੰਜੋਏ ਕਰਨ ਵਾਸਤੇ ਕੀ ਕਰਦਾ ਹੁੰਦਾ? ਸਰ ਇੰਜੋਏ ਕਰਨ ਵਾਸਤੇ ਮੋਬਾਈਲ ਫੋਨ। ਮੋਬਾਈਲ ਫੋਨ ਦੇਖਦਾ? ਹਾਂਜੀ। ਇੰਸਟਾਗ੍ਰਾਮ ਚਲਾਉਣਾ ਹੁੰਦਾ? ਨਹੀਂ। ਹੋਰ ਕੀ ਦੇਖਦਾ ਹੁੰਦਾ? ਸਰ ਯੂਟਿਊਬ। ਯੂਟਿਊਬ 'ਤੇ? ਉਹ 'ਤੇ ਕੀ ਦੇਖਦਾ ਹੁੰਦਾ? ਸਰ ਸ਼ੋਰਟਸ। ਕਾਹਦੇ ਸ਼ੋਰਟਸ? ਸਰ ਯੂਟਿਊਬ 'ਤੇ ਹੁੰਦੇ ਆ। ਚੱਲ ਠੀਕ ਹੈ, ਜ਼ੋਰਦਾਰ ਤਾੜੀਆਂ ਸਰ ਬੱਚੇ ਲਈ। ਥੈਂਕ ਯੂ ਬੇਟਾ। ਸਤਿ ਸ਼੍ਰੀ ਅਕਾਲ। ਤੁਹਾਡਾ ਨਾਮ? ਸਰਗੁਣ ਸਿੰਘ। ਹੈਂ? ਸਰਗੁਣ। ਰੋੜਾ ਚੱਕ ਲਿਆ ਉੱਥੋਂ? ਸਰਗੁਣ। ਹਾਂ, ਤੁਸੀਂ ਕੀ ਕਰਕੇ ਦਿਖਾਓਗੇ ਹੁਣ? ਸਰ ਸਿੰਗਿੰਗ। ਚਲੋ ਠੀਕ ਹੈ, ਕਰੋ। ਦਸ ਪੁੱਤ ਤੇਰਾ ਹੈਡ ਡੋਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮਾਣ ਕਾਸ ਤੋਂ, ਆ ਜਿਹੜਾ ਤੇਰੇ ਬਾਜੇ ਵਿੱਚ ਬੋਰ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਜਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਿੰਨੇ ਆਏ ਇੱਥੇ ਭੁੱਖੇ ਫੇਮਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾ ਤੇ ਪੈਂਦੀ ਰਹਿੰਦੀ ਹੈ, ਤਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਹੈ, ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਠੋ ਵਸੀ ਗਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤਰੱਕੀ ਬੁੱਤ ਹੇਟ ਮਿਲੂਗੀ। ਬਹੁਤ ਜ਼ੋਰ ਨਾਲ ਗਾਇਆ ਗਰਮੀ ਦੇ ਟਾਈਮ 'ਚ। ਐਂ ਬੰਟ ਜੇ ਕਾਹਤੋਂ ਕਰੀ ਜਾਂਦਾ ਹੈ ਜੇ? ਹੈਂ, ਗਰਮੀ ਲੱਗ ਰਹੀ ਹੈ? ਨਹੀਂ। ਹਾਂ, ਖੇਡ ਤੂੰ ਕਰਿਆ? ਨਹੀਂ ਨਹੀਂ। ਹਾਂ, ਹੋਰ? ਹੋਰ ਕੁਛ ਨਹੀਂ। ਪਾਪਾ ਕੀ ਕੰਮ ਕਰਦੇ ਨੇ? ਫਾਰਮਰ ਆ। ਖੇਤੀ ਕਰਦੇ ਨੇ? ਖੇਤ ਜਾਂਦੇ ਹੁੰਦੇ ਹੋ? ਹਾਂਜੀ। ਕੰਮ ਕਰਾਉਂਦੇ ਹੁੰਦੇ ਹੋ? ਹਾਂਜੀ। ਕੀ? ਟਰੈਕਟਰ ਚਲਾ ਲਈ। ਮੂੰਹ ਨਾਲ? ਨਹੀਂ, ਹੱਥ ਨਾਲ। ਚਲੋ ਆਪਾਂ ਉਰੇ ਉਰੇ ਫੀਲ ਕਰੋ ਵੀ ਆਹ ਟਰੈਕਟਰ ਹੈ। ਪਹਿਲਾਂ ਗੇਅਰ ਪਾਓ, ਪਹਿਲਾਂ ਸਟਾਰਟ ਕਰੋ। ਪਹਿਲਾਂ ਕਲੱਚ। ਕਲੱਚ। ਬਾਅਦ ਚੋਂ ਚਾਬੀ ਲਾਉਣੀ। ਚਾਬੀ ਲਾਉਣੀ। ਬਾਅਦ ਚੋਂ ਸੈਲਫ ਮਾਰਨੀ। ਸੈਲਫ ਮਾਰਨੀ। ਰੇਸ ਦੇਣੀ। ਰੇਸ ਦੇਣੀ। ਫਿਰ ਕਲੱਚ ਦੱਬਣਾ। ਫਿਰ ਕਲੱਚ ਦੱਬਣਾ। ਫਿਰ ਗੇਅਰ ਪਾਉਣਾ ਪਹਿਲਾਂ। ਪਹਿਲਾਂ ਗੇਅਰ। ਫਿਰ ਹੌਲੀ ਹੌਲੀ ਕਲੱਚ ਛੱਡਣਾ। ਕਲੱਚ ਛੱਡਣਾ। ਫਿਰ ਰੇਸ ਦੇਣੀ। ਰੇਸ ਦੇਣੀ। ਜਦੋਂ ਟਰੈਕਟਰ ਪੂਰਾ ਚੱਲ ਪਿਆ ਫਿਰ ਉਹਦਾ ਉਹਨੂੰ ਫਿਰ ਕਲੱਚ ਦੱਬਣਾ, ਫਿਰ ਦੂਜਾ ਗੇਅਰ ਪਾਉਣਾ, ਫਿਰ ਤੀਜਾ, ਫਿਰ ਚੌਥਾ। ਟਰੈਕਟਰ ਚੱਲ ਪਿਆ? ਹਾਂਜੀ। ਚਲੋ ਠੀਕ ਆ, ਤੋਰ ਲਓ ਟਰੈਕਟਰ। ਜ਼ੋਰਦਾਰ ਤਾੜੀਆਂ, ਟਰੈਕਟਰ ਜਾ ਰਹੇ ਨੇ, ਟਰੈਕਟਰ ਜਾ ਰਹੇ ਨੇ। ਆ ਜਾਓ ਆ ਜਾਓ ਆ ਜਾਓ ਆ ਜਾਓ। ਨਮਸਤੇ ਜੀ। ਨਮਸਤੇ। ਠੀਕ ਠਾਕ ਹੋ? ਹਾਂਜੀ। ਕਿਆ ਨਾਮ ਹੈ? ਅਵਦੇਸ਼। ਅਵਦੇਸ਼, ਹਮਾਰਾ ਦੇਸ਼। ਅਵਦੇਸ਼, ਕੀ ਕਰਕੇ ਦਿਖਾਓਗੇ? ਜੋ ਤੁਸੀਂ ਕਹੋਗੇ।
ਪੁੱਠੀ ਲੋਟ ਨਹੀਂ ਖਾ ਕੇ ਦਿਖਾ। ਚੱਲ ਬੈਗ ਛੱਡ ਦੇ ਇੱਥੋਂ ਏਦਾਂ। ਚੱਲ ਗਾਣਾ ਆਉਂਦਾ? ਜੋਕ ਆਉਂਦਾ। ਚਲੋ ਜੋਕ ਸੁਣਾ ਦਿਓ ਕੈਮਰੇ ਕੋ ਦੇਖ ਕੇ। ਇੱਕ ਦਿਨ ਮੇਰੇ ਘਰ 'ਤੇ ਮੇਰੇ ਚਾਚੂ ਆਏ ਔਰ ਉਹਨੇ ਮੇਰੇ ਸੇ ਪੁੱਛਾ ਕਿ ਬੇਟਾ ਤੇਰੇ ਆਗੇ ਕਾ ਕਿਆ ਪਲੈਨ ਹੈ ਔਰ ਮੈਨੇ ਕਹਾ ਚਾਚੂ ਜਬ ਆਪ ਜਾਓਗੇ ਨਾ ਤਭੀ ਮੈਂ ਬਿਸਕਿਟ ਖਾ ਲੂੰਗਾ ਸਾਰੀ ਨਮਕੀਨ ਤੋਂ ਆਪ ਪਹਿਲੇ ਹੀ ਖਾ ਗਏ। ਹੱਸੋ ਸਾਰੇ ਹੱਸੋ। ਵੈਰੀ ਗੁੱਡ ਵੈਰੀ ਗੁੱਡ, ਕਿਆ ਬਾਤ ਹੈ। ਇਹ ਰੋਇਲ ਕੌਨਵੈਂਟ ਸਕੂਲ ਹੈ ਜੀ, ਇਹ ਛੋਟੀ ਮੋਟੀ ਗੱਲ ਥੋੜ੍ਹੀ ਹੈ। ਬਹੁਤ ਸੋਹਣਾ ਬਹੁਤ ਸੋਹਣਾ, ਵੱਡੇ ਹੋ ਕੇ ਕੀ ਬਣਨਾ? ਇੰਜੀਨੀਅਰ। ਇੰਜੀਨੀਅਰ, ਓਕੇ ਵੈਰੀ ਗੁੱਡ, ਅਤੇ ਤਾੜੀਆਂ ਲਾਓ ਛੋਟੇ ਜਿਹੇ ਬੱਚੇ ਦੇ। ਥੈਂਕ ਯੂ ਬੇਟਾ। ਠੀਕ ਠਾਕ ਹੋ ਬੇਟਾ? ਕੀ ਕਰਕੇ ਦਿਖਾਓਗੇ? ਅਸੀਂ ਗਾਣਾ ਗਾ ਕੇ ਦਿਖਾਉਂਗੇ। ਕਿਹੜਾ? ਜੁੱਤੀ ਕਸੂਰੀ। ਜੁੱਤੀ ਕਸੂਰੀ? ਹਾਂਜੀ। ਪੈਂਦੀ ਨਹੀਂ ਪੂਰੀ? ਹਾਏ ਰੱਬਾ, ਸਾਨੂੰ ਤੁਰਨਾ ਪਿਆ। ਆ ਲਓ ਪੁੱਤ ਮਾਈਕ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿੰਨਾ ਕਿਆ ਬਾਤ ਆ, ਤਾੜੀਆਂ ਲਾਓ ਪਹਿਲਾਂ। ਇੰਨੇ ਔਖੇ ਹੋ ਕੇ ਤੁਰੀਆਂ ਵਿਚਾਰੀਆਂ ਇਹ। ਬੇਟਾ ਤੁਸੀਂ ਜੁੱਤੀ ਕੱਢ ਕੇ ਨੰਗੇ ਪੈਰ ਵੀ ਤੁਰ ਸਕਦੇ ਸੀਗੇ, ਐਵੇਂ ਕਿਉਂ ਔਖੇ ਹੋਏ ਗਏ? ਹੁਣ ਜੁੱਤੀ ਖੁੱਲੀ ਲੈ ਲਈ? ਹੈਂ, ਲੈ ਲਾਂਗੇ ਕੋਈ ਨਹੀਂ। ਹੈ ਜੀ, ਲੈ ਲਾਂਗੇ ਲੈ ਲਾਂਗੇ। ਵੈਰੀ ਗੁੱਡ, ਤੇ ਵੱਡੇ ਹੋ ਕੇ ਕੀ ਬਣਨਾ? ਮੈਂ ਜੱਜ ਬਣਨਾ। ਓਕੇ, ਤੁਸੀਂ? ਡੈਂਟਿਸਟ। ਡੈਂਟਿਸਟ, ਵੈਰੀ ਗੁੱਡ। ਡਾਕਟਰ। ਅੱਛਾ, ਤੁਸੀਂ ਡਾਕਟਰ ਬਣਨਾ, ਤੇ ਗੋਡ ਬਲੈਸ ਯੂ। ਜ਼ੋਰਦਾਰ ਤਾੜੀਆਂ ਨਾਲ ਭੈਣਾਂ ਲਈ। ਥੈਂਕ ਯੂ ਪੁੱਤਰ, ਆਓ। ਤੇ ਹਾਂਜੀ, ਇਸ ਤੋਂ ਬਾਅਦ ਆਪਾਂ ਦੇਖਾਂਗੇ ਜੀ ਛੋਟੇ ਛੋਟੇ ਬੱਚਿਆਂ ਦਾ ਡਾਂਸ, ਤੇ ਬੜੇ ਪਿਆਰੇ ਲੱਗ ਰਹੇ ਨੇ, ਤੇ ਬਹੁਤ ਗਿਣਤੀ ਹੈ ਇਹਨਾਂ ਦੀ। ਓਕੇ ਠੀਕ ਹੈ, ਓਕੇ, ਹੈਲੋ, ਹਾਏ, ਬਾਏ, ਓਕੇ। ਤੇ ਹਾਂਜੀ, ਆ ਜਾਓ ਮੈਮ, ਆਉਣ ਦੋ ਜੀ ਬੋਲੀ। ਬੜੀ ਬਸੀ ਖੱਟਣ ਗਿਆ ਸੀ ਬਾਰੀ, ਬਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਬਾਰੀ, ਭਜਲੋ ਨੀ ਕੁੜੀਓ ਅੱਧੀ ਛੁੱਟੀ ਸਾਰੀ, ਭਜਲੋ ਨੀ ਕੁੜੀਓ ਅੱਧੀ ਛੁੱਟੀ ਸਾਰੀ, ਭਜਲੋ ਨੀ ਕੁੜੀਓ। ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮੇਰੇ ਨੂੰ, ਊਠਾਂ ਵਾਲਿਆਂ ਵੇ ਊਠ ਲੱਗੇ ਨੇ ਬੇਟੀ ਨੇ ਨੂੰ। ਮੈਂ ਨੀ ਸਹੁਰੇ ਜਾਣਾ ਲੋਂਪਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ। ਹੱਸ ਲਾਉਣੀ ਕੁੜੀਓ ਖੇਡ ਲਾਉਣੀ ਕੁੜੀਓ, ਹੱਸ ਲਾਉਣੀ ਕੁੜੀਓ ਖੇਡ ਲਾਉਣੀ ਕੁੜੀਓ, ਹੱਸਣਾ ਇੱਡਣਾ ਰਹਿ ਜਾਊਗਾ ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ। ਮੈਂ ਤੂੰ ਜੀ ਜੀ ਕਹਿੰਦੀ, ਮੈਂ ਤੇ ਜੇਠਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਹੋਟ ਜੇਠਨੂੰ ਅੜਗ ਲੱਗ ਜੇ ਸਣੇ ਪਜਾਮੇ ਕੋਟ, ਜੇਠਨੂੰ ਅੜਗ ਲੱਗ ਜੇ ਸਣੇ ਪਜਾਮੇ ਕੋਟ, ਜੇਠਨੂੰ ਅੱਗ ਲੱਗ ਜੇ। ਮੈਂ ਗਈ ਸੀ ਮੇਲੇ ਚੁੱਡੂ ਮਗਰੇ, ਮਗੜੇ ਆ ਗਿਆ, ਮੈਂ ਖਾਧੀਆਂ ਖਿੱਲਾਂ ਚੁੱਡੂ ਗੋਲ ਗੱਪੇ ਖਾ ਗਿਆ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ। ਤੇ ਤੁਸੀਂ ਹੋਰ ਗਾਣਾ ਸੁਣਾਓਗੇ? ਆਉਂਦਾ ਕੁਛ? ਸੁਣਾ ਦਿਓ ਗਾਣਾ। ਚੰਨ ਦੀ ਕੁੜੀ ਬੱਦਲਾਂ ਦੀ ਫੈਨ, ਸਾਤੇ ਨੂੰ ਬਿਜਲੀ ਬਿਜਲੀ ਕਹਿ, ਜੇ ਰੋਤੀ ਗਿੱਦੀ ਬਸ ਦਾ ਨੀ ਕੱਖ ਨੀ, ਤਾਂ
तारे भी डर के रह ओ सिंड्रेला। ते जोरदार ताड़ियां ना छोटे छोटे बच्चे ले। थैंक यू बेटा। क्या नाम है सर? गुरदीप सिंह। गुरदीप सिंह कितों आने हो? मोगे। मोगे तो ये स्कूल की प्राप्ति है जी। मोगे वड्डा शहर है, स्कूल भी वड्डे होने, पर एदू वड्डे नहीं कोई है रॉयल कॉन्वेंट तो वड्डे, क्योंकि मोगे के बच्चे इत्थे पढ़ना आउंदे ने। बेटा एक बार जोरदार ताड़ियां आपके स्कूल लई, बहुत सोहना माहौल है। सर मैं थोड़ा बहुत वड्डा फैन हाँ। तुसीं मेरे फैन हो ना? पुत फैन नहीं कह करते, आप दोस्त हाँ। मैं थोड़ा वड्डा भरा, तुसीं मेरे छोटे भरा, ठीक है? वो फैन फून वाले तो होर होंगे ने कोई, मैं तो आप थोड़े पिंडा चो हाँ। सर मैंने जो पता चले तुसीं आ रहे हो तो मैं एक थोड़े लिए गिफ्ट तैयार की। अच्छा, मेरे लिए गिफ्ट तैयार किया, चलो बहुत वधिया। तो की गिफ्ट तैयार किया तुसीं, की बनाया? ओए होए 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 होए, वैरी गुड। तो बेटा बहुत सोहना बच्चे ने स्कैच बनाया, तो ये जोरदार ताड़ियाँ। किन्ने टाइम च बनाया है? कल ही बनाया। एक दिन च? क्या बात है। तो घर जो तुम बना रहे थे, मम्मी पापा ज कोई होर रिलेटिव किसी ने यह नहीं पूछा भी ये कौन है या ये की कर रहे हो तुम? पता ही सी सारे नु कौन है। है जी, पहला नहीं पता चलिया, बाद च पता चल गया ही कौन। अच्छा, घर पता थी सारे नु भी कौन है। तो चलो ठीक है, प्रोग्राम देखते होने? हाँ जी, हर शुक्रवार को शाम को 6 बजे। जेडे नहीं भी देखते थोड़े दोस्त मित्र उन्होंने भी कहना है, ठीक है, भी देखा कर। तो ताड़ियाँ लाओ जी। थैंक यू भरा, इन्ना प्यार सत्कार, थैंक यू। आ जाए मेरा वीर। की नाम पुत? जोवनप्रीत सिंह। जोवनप्रीत सिंह। जोवनप्रीत सिंह, ओके ओके ओके। की करके दिखाओगे? भंगड़ा करना सर तुहाडे नाल। ढोल ते के गाने ते? ढोल ते। अच्छा, मैनू स्टेप नहीं आउंदे? कोई नहीं, असीं सिखा देंगे। आए उस्ताद जी। ਵੱਡੇ ਹੋ ਕੇ ਕੀ ਬਣਨਾ ਹੈ? ਪਾਇਲਟ। ਜਹਾਜ਼ ਉਡਾਇਆ ਕਰੋਗੇ? ਹਾਂ ਜੀ। ਚਲਾ ਕੇ ਦਿਖਾਓ ਜਹਾਜ਼। ਉਹ ਥੁੱਕ ਗਾ ਤਾਂ ਪਾਈਆਂ। ਚਲੋ ਤਾੜੀਆਂ ਲਾ ਦੇ ਜੀ ਭਰਾ ਲਈ, ਜ਼ੋਰਦਾਰ ਪਾਇਲਟ ਬਣੂਗਾ ਵੱਡਾ ਹੋ ਕੇ। ਆ ਜਾ ਮੇਰਾ ਭਰਾ। ਮਾਈਕ ਉੱਪਰ, ਕੀ ਨਾਮ ਹੈ ਤੁਹਾਡਾ? ਐਸ਼ਲੀਨ। ਐਸ਼? ਐਸ਼ਲੀਨ। ਐਸ਼ਲੀਨ, ਓਕੇ ਗੁੱਡ। ਤੁਹਾਡਾ ਨਾਮ? ਸੀਰਤ। ਸੀਰਤ ਕੀ ਕਰਕੇ ਦਿਖਾਓਗੇ? ਗਾਓਗੇ? ਕਿਹੜਾ ਉੱਪਰ ਕਰੋ? कमाल हो गया, चलो क्या बात है। इधर देख के सुना दो, माइक ऊपर रखियो। दिलां वाले जिंदरे दी चाबी लब गई, देखो देखो आरजू गुलाबी लब गई, डब्बियां च बंद कीती मैक बोल दी, ख्वाहिशां दी चिड़ी चैक चैक बोल दी, बाकी सदरां ने हाय जी, बाकी सदरां ने संग दियां जेलां तुड़वाइयां जी, कमाल हो गया। साढ़े सुनने ख्यालां विच रौनकां लगाइयां जी, कमाल हो गया। ਸਾਡੇ ਸੁਣਨੇ ਆ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ। ਵੱਡੇ ਹੋ ਕੇ ਕੀ ਬਣਨਾ ਪੁੱਤ? IPS ਆਫਿਸਰ। ਸਲੂਟ ਆ ਤੁਹਾਨੂੰ। ਤੇ ਤੁਸੀਂ? ਹੈ ਜੀ ਡਾਕਟਰ। ਵੈਰੀ ਗੁੱਡ, ਡਾਕਟਰ ਜ਼ਰੂਰ ਬਣੋਗੇ। ਥੈਂਕ ਯੂ ਸੋ ਮਚ। ਆ ਜਾਓ ਬਾਬਾ ਜੀ, ਇੱਥੇ ਆ ਜਾਓ ਸਾਹਮਣੇ। ਕੀ ਨਾਮ ਹੈ ਤੁਹਾਡਾ ਖਾਲਸਾ ਜੀ? ਜਗਤਾਰ ਸਿੰਘ। ਹੈ ਜੀ ਜਗਤਾਰ ਸਿੰਘ। ਜਗਤਾਰ ਸਿੰਘ, ਥੋੜਾ ਬਾਣਾ ਬਹੁਤ ਪਿਆਰਾ ਲੱਗ ਰਿਹਾ, ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ। ਤੇ ਤੁਸੀਂ ਹੁਣ ਕੀ ਕਰਕੇ ਦਿਖਾਓਗੇ? ਗੱਤਕਾ? ਚਲੋ ਠੀਕ ਹੈ, ਪਹਿਲਾਂ ਜਕਾਰਾ ਛੱਡੋ ਇੱਕ। ਬੋਲੇ ਸੋਨੇਹਾ ਸਤਿ ਸ੍ਰੀ ਅਕਾਲ, ਆਉਣ ਦਿਓ ਜੀ ਬਾਬਾ ਜੀ। ਤੁਸੀਂ ਕਿੰਨੇ ਟਾਈਮ ਤੋਂ ਤਿਆਰੀ ਕਰ ਰਹੇ ਹੋ ਜਾਂ ਕਿੰਨੇ ਟਾਈਮ ਤੋਂ ਗੱਤਕਾ ਸਿੱਖ ਰਹੇ ਹੋ? ਕੱਲ ਨੂੰ ਸ਼ੁਰੂ ਕੀਤਾ ਸੀਗਾ ਅਸੀਂ। ਕੱਲ ਨੂੰ ਸ਼ੁਰੂ ਕੀਤਾ ਸੀਗਾ? ਹਾਂਜੀ ਕੱਲ ਨੂੰ। ਹਾਂਜੀ। ਵੱਡੇ ਹੋ ਕੇ ਤੁਸੀਂ ਕੀ ਬਣੋਗੇ? ਡੈਡੀ। ਡੈਡੀ, ਆਹ ਚੰਗਾ ਤੁਹਾਡੇ ਨਾਲ, ਵੱਡਾ ਹੋ ਕੇ ਡੈਡੀ ਬਣਨ ਅਗਲੇ ਨੇ।
ਵਾਹ ਬਾਈ ਵਾਹ, ਤਾੜੀਆਂ ਲਾ ਦੋ ਇਹ ਗੱਲ ਦੇ ਨਾਂ ਤੇ ਯਾਰ। ਤੇ ਘਰੇ ਦੱਸਿਆ ਹੋਇਆ ਮੰਮੀ ਪਾਪਾ ਨੂੰ ਵੀ ਵੱਡੇ ਹੋ ਕੇ ਮੈਂ ਡੈਡੀ ਬਣਨਾ ਹੈ? ਕੀ ਕਹਿੰਦੇ ਫਿਰ? ਕਹਿੰਦੇ ਫਿਰ ਬਣ ਜੀ। ਕਹਿੰਦੇ ਫਿਰ ਬਣ ਜੀ, ਕੋਈ ਚੱਕਰ ਨਹੀਂ। ਵੈਰੀ ਗੁੱਡ। ਨਹੀਂ ਉਹਨਾਂ ਨੇ ਐਂ ਨਹੀਂ ਕਿਹਾ ਪਹਿਲਾਂ ਵੀ ਬੇਟਾ ਪਹਿਲਾਂ ਪੜ੍ਹ ਲਿਖ ਕੇ ਪਹਿਲਾਂ ਕੋਈ ਜੋਬ 'ਤੇ ਲੱਗੋ ਫਿਰ ਵਿਆਹ ਕਰਾਵਾਂਗੇ ਫਿਰ ਤੁਹਾਡੇ ਅੱਗੇ ਪਾਪਾ ਬਣਾਂਗੇ, ਐਂ ਨਹੀਂ ਕਿਹਾ? ਚਲੋ ਕੋਈ ਨਾ, ਮੈਂ ਕਹਿੰਦਾ ਨਾ ਤੁਹਾਨੂੰ ਪਹਿਲਾਂ ਆਪਾਂ ਸਟੱਡੀ ਕਰਨੀ ਹੈ, ਪੜ੍ਹ ਲਿਖ ਕੇ ਵਧੀਆ ਨੌਕਰੀ 'ਤੇ ਲੱਗਣਾ ਅਤੇ ਫਿਰ ਵਿਆਹ ਕਰਾਉਣਾ ਅਤੇ ਫਿਰ ਜਿਹੜਾ ਤੁਸੀਂ ਕਿਹਾ ਕੁਛ ਉਹ ਠੀਕ ਹੈ। ਓਕੇ, ਤਾੜੀਆਂ ਲਾਓ ਜੀ, ਪਿਆਰਾ ਹੈ ਬੱਚਾ। ਵਾਹ ਵੀ ਵਾਹ, ਖਾਲਸਾ ਜੀ, ਆ ਜਾਓ। ਹਾਂਜੀ, ਕੀ ਨਾਮ ਹੈ ਤੁਹਾਡਾ? ਰਾਮ ਸਿੰਘ। ਰਾਮ ਸਿੰਘ, ਕੀ ਕਰਕੇ ਕਿਹੜਾ ਗਾਣਾ ਸੁਣਾਓਗੇ? ਲਾਸਟ ਰਾਈਡ, ਬਾਈ ਸਿੱਧੂ ਮੂਸੇਵਾਲ ਦਾ। ਚਲੋ ਠੀਕ ਆ, ਮਾਈਕ ਫੜੋ ਅਤੇ ਉੱਚੀ ਸੁਣਾਉਣਾ ਹੈ, ਬਾਕੀ ਸਾਰੇ ਚੁੱਪ ਹੋ ਜਾਣਾ। ਤੇ ਵੱਡੇ ਹੋ ਕੇ ਕੀ ਬਣੋਗੇ? ਜਵੈਲਰ। ਜਵੈਲਰ, ਹਾਂਜੀ। ਆਹਾ ਬਣਾਇਆ ਕਰੋਗੇ ਐਂ? ਹਾਂ। ਵਾਹ ਬਾਈ ਵਾਹ, ਤੁਸੀਂ? ਪੁਲਿਸ ਆਫਿਸਰ। ਵੈਰੀ ਗੁੱਡ। ਪੁਲਿਸ ਆਫਿਸਰ, ਸਿੰਗਰ। ਸਿੰਗਰ, ਵੈਰੀ ਗੁੱਡ, ਜ਼ਰੂਰ ਬਣੋਗੇ। ਆ ਜਾਓ ਆਪਣੀ ਜਗ੍ਹਾ 'ਤੇ, ਆ ਜਾਓ ਸੀਟ 'ਤੇ। ਥੈਂਕ ਯੂ। ਆ ਜਾਓ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਹਾਂਜੀ, ਤੁਸੀਂ ਦੱਸੋ? ਮੈਂ ਵਜੇ ਠੀਕ ਠਾਕ, ਹੋਰ ਸਭ ਘਰੇ ਵਧੀਆ? ਹਾਂਜੀ। ਕਦੋਂ ਆਏ? ਸੁਬਾ। ਸੁਬਾ ਆਏ, ਕੀ ਖਾ ਕੇ ਆਏ? ਕੌਰਨਫਲੈਕਸ। ਕੌਰਨਫਲੈਕਸ, ਰੋਟੀ ਨਹੀਂ ਖਾਂਦੇ? ਖਾਂਦੀ ਹੂੰ। ਖਾਤੀ ਹੂੰ, ਵੈਰੀ ਗੁੱਡ। ਅਤੇ ਕੀ ਕਰਕੇ ਦਿਖਾਓਗੇ ਹੁਣ? ਹਿਮਾਚਲੀ ਡਾਂਸ। ਹਿਮਾਚਲੀ ਡਾਂਸ, ਕਿਹੜੇ ਗਾਣਾ? ਨਾਟੀ ਸਿਰ ਮਾਰ ਵਾਲੀਏ। ਨਾਟੀ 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 ਐਂ ਜਿਹੜਾ ਹੈ ਨਾ, ਲਾ ਦਿਓ ਜੀ ਬਾਈ ਗਾਣਾ। ਵਾਹ ਜੀ ਵਾਹ, ਕਿਆ ਬਾਤ ਹੈ, ਨਾਟੀ ਨਾਟੀ ਨਾਟੀ। ਤੁਸੀਂ ਹਿਮਾਚਲ ਤੋਂ? ਹਾਂਜੀ। ਤੇ ਇੱਥੇ ਸਟੱਡੀ? ਹਾਂ, ਸਟੱਡੀ ਤਾਂ ਹੈਗੀ ਹੈ, ਮਤਲਬ ਫੈਮਿਲੀ ਵੀ ਇੱਥੇ? ਹਾਂਜੀ, ਮੰਮਾ। ਮੰਮਾ ਵੀ ਇੱਥੇ? ਓਕੇ। ਪਾਪਾ? ਪਾਪਾ ਗਵਰਨਮੈਂਟ ਜੋਬ ਉੱਥੇ ਹਿਮਾਚਲ। ਕਿਆ ਬਾਤ ਹੈ ਜੀ, ਬੱਚੇ ਹਿਮਾਚਲ ਤੋਂ ਵੀ ਪੜ੍ਹਦੇ ਨੇ ਜੀ ਰੋਇਲ ਕਾਨਵੈਂਟ ਸਕੂਲ ਦੇ ਵਿੱਚ, ਇਹ ਬਹੁਤ ਸੋਹਣੀ ਗੱਲ ਹੈ ਜੀ ਸਕੂਲ ਦੀ। ਅਤੇ ਬਹੁਤ ਦੂਰੋਂ ਦੂਰੋਂ ਬੱਚੇ ਇੱਥੇ ਪੜ੍ਹਦੇ ਨੇਗੇ, ਤਕਰੀਬਨ ਇੱਥੇ 2500-3000 ਬੱਚਾ ਹੈਗਾ, ਤੁਸੀਂ ਦੇਖ ਸਕਦੇ ਹੋ ਪਿੱਛੇ ਕਿੰਨਾ ਬੱਚੇ ਨੇ। ਅਤੇ ਬਹੁਤ ਸੋਹਣਾ ਲੱਗਿਆ ਸਾਨੂੰ ਸਕੂਲ ਦੇ ਵਿੱਚ ਆ ਕੇ, ਔਰ ਥੈਂਕ ਯੂ ਬੇਟਾ, ਥੈਂਕ ਯੂ, ਗੋਡ ਬਲੈਸ ਯੂ। ਆ ਜਾਓ ਮੇਰਾ ਪੁੱਤਰ। ਰੋਇਲ ਕਾਨਵੈਂਟ ਸਕੂਲ ਦੇ ਜਿਹੜੇ ਬੱਚੇ ਮੈਡਲਿਸਟ ਨੇ ਨੈਸ਼ਨਲ ਲੈਵਲ 'ਤੇ, ਕੁੜੀਆਂ ਵੀ ਹੈ ਅਤੇ ਮੁੰਡੇ ਵੀ ਨੇ, ਅਤੇ ਉਹਨਾਂ ਲਈ ਜ਼ੋਰਦਾਰ ਤਾੜੀਆਂ ਪੁੱਤ, ਇੱਕ ਵਾਰੀ ਆ ਜਾਓ ਭਰਾ, ਆ ਜਾਓ ਭੈਣ। ਅਤੇ ਤੁਹਾਡੇ ਇੰਨੇ ਮੈਡਲ ਜਿਹੜੇ ਤੁਸੀਂ ਲਏ ਹੋਏ ਨੇ, ਅਤੇ ਤੁਸੀਂ ਪਲੀਜ਼ 2-3 ਲਾਈਨਾਂ ਦੇ ਵਿੱਚ ਡਿਸਕ੍ਰਾਈਬ ਕਰੋ ਵੀ ਤੁਸੀਂ ਖੇਡਾਂ ਵਤਨ ਦੀਆਂ, ਜਿਹੜਾ ਆ ਪਿੱਛੇ ਹੁਣ ਪ੍ਰਧਾਨ ਮੰਤਰੀ ਆਪਣੇ ਮੁੱਖ ਮੰਤਰੀ ਸਾਹਿਬ ਨੇ ਕਰਵਾਈਆਂ ਸੀ ਖੇਡਾਂ, ਇਹ ਸੰਗਰੂਰ ਹੋਈਆਂ ਸੀਗੀਆਂ ਜੀ। ਜੀ, ਇੱਥੇ ਮੇਰਾ ਗੋਲਡ ਮੈਡਲ ਸੀਗਾ ਜੀ ਸਟੇਟ 'ਚ, ਸਟੇਟ 'ਚ ਸ਼ਾਰਟ ਪੁੱਟ 'ਚੋਂ। ਸ਼ਾਰਟ ਪੁੱਟ 'ਚੋਂ, ਓਕੇ, ਵੈਰੀ ਗੁੱਡ। ਅਤੇ ਤੁਸੀਂ ਭਰਾ ਕਿਸ ਕਿਸ ਚੀਜ਼ 'ਚ ਮੈਡਲ ਲਏ ਹੋਏ ਨੇ? ਮੇਰਾ ਜੀ ਸਟੇਟ 'ਚ ਪਾਰਟੀਸਪੇਟ ਸੀਗਾ ਜੀ। ਓਕੇ, ਹਾਂਜੀ, ਐਥਲੈਟਿਕਸ? ਹਾਂਜੀ। ਵੈਰੀ ਗੁੱਡ, ਵੈਰੀ ਗੁੱਡ। ਤੁਸੀਂ ਭੈਣ? ਜੀ, ਮੇਰਾ ਇਵੈਂਟ ਲੌਂਗ ਜੰਪ ਆ ਅਤੇ ਮੇਰਾ ਨੈਸ਼ਨਲ ਲੈਵਲ 'ਤੇ ਗੋਲਡ ਮੈਡਲ ਆ। ਲੌਂਗ ਜੰਪ ਕਿੰਨੀ ਉਹ ਸੀ ਉਹਦੀ? 5 ਮੀਟਰ ਮਾਰਦੀ। 5 ਮੀਟਰ, ਵੈਰੀ ਗੁੱਡ, ਵੈਰੀ ਗੁੱਡ। ਤੁਸੀਂ? ਮੇਰੀ ਚੈਸ 'ਤੇ ਹੈ ਨਾ, ਮੈਂ ਸਟੇਟ ਲੈਵਲ 'ਤੇ ਖੇਡਿਆ। ਚੈਸ, ਹਾਂਜੀ। ਓਕੇ, ਬੈਠ ਕੇ ਆਰਾਮ ਨਾਲ ਖੇਡਦੇ ਹੋ ਤੁਸੀਂ ਨਾ? ਹਾਂਜੀ। ਬਹੁਤ ਸੋਹਣੀ, ਬਹੁਤ ਸੋਹਣੀ ਗੱਲਬਾਤ। ਅਤੇ ਜ਼ੋਰਦਾਰ ਤਾੜੀਆਂ ਇਹ ਹੋਣਹਾਰ ਵਿਦਿਆਰਥੀ ਨੇ ਜੀ ਰੋਇਲ ਕਾਨਵੈਂਟ ਸਕੂਲ ਦੇ, ਅਤੇ ਬਹੁਤ ਚੰਗਾ ਲੱਗਿਆ। ਥੈਂਕ ਯੂ ਭਰਾ, ਥੈਂਕ ਯੂ ਭੈਣ, ਆ ਜਾਓ। ਕੀ ਕਰਕੇ ਦਿਖਾਓਗੇ? ਬਾਈ ਮਲਵਈ ਗਿੱਧਾ। ਡਰ ਜੀ ਸੰਗ ਜੀ ਕਦੋਂ ਰਿਹਾ, ਤੂੰ ਮਲਵਈ ਗਿੱਧੇ ਦੇ ਨਾ ਵਿੱਚ ਹੈ, ਤੂੰ ਕਹਿ ਬਾਈ ਜੀ ਮਲਵਈ ਗਿੱਧਾ ਕਰਨਾ ਆਪਾਂ ਨੇ। ਬਾਈ ਜੀ ਮਲਵਈ ਗਿੱਧਾ ਕਰਨਾ, ਉਹ ਬਾਈ ਮਲਵਈ ਗਿੱਧਾ।
ਮਲਵਈ ਕਿੱਦਾਂ ਜੀ ਰਾਇਲ ਗਵਰਨਮੈਂਟ ਸਕੂਲ ਦੇ ਮੁੰਡਿਆਂ ਦਾ ਤੇ ਤਿਆਰ ਹੋ ਕਰੀਏ ਸ਼ੁਰੂ ਬੇਸ਼ਮਰੇ ਦੇ ਬਾਂਕੇ ਗੱਭਰੂ ਮਸਤ ਅਲੜ ਮਟਿਆਰਾਂ ਬਈ ਨੱਚਦੇ ਟੱਪਦੇ ਗਿੱਧਾ ਪਾਉਂਦੇ ਬੱਲੇ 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 ਬਈ ਨੱਚਦੇ ਟੱਪਦੇ ਗਿੱਧਾ ਪਾਉਂਦੇ ਗਾਉਂਦੇ ਰਹਿਣ ਵਾਰਾਂ ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ ਦੇਸ਼ ਪੰਜਾਬ ਦੀਆਂ ਆ ਜਾ ਬਾਈ ਬਈ ਪਿੰਡਾਂ ਵਿੱਚੋਂ ਪਿੰਡ ਸੁਣੀਦਾ ਲੱਲੀਆਂ ਬਈ ਉੱਥੋਂ ਦੇ ਦਿਓ ਬਲਦ ਸੁਣੀ ਦੇ ਬਲੇ ਬਈ ਉੱਥੋਂ ਦੇ ਦਿਓ ਬਲਦ ਸੁਣੀ ਦੇ ਗਲ ਉਹਨਾਂ ਦੇ ਟੱਲੀਆਂ ਬਈ ਭੱਜ ਭੱਜ ਕੇ ਉਹ ਮੱਕੀ ਬੀਜਦੇ ਬਈ ਭੱਜ ਭੱਜ ਕੇ ਉਹ ਮੱਕੀ ਬੀਜਦੇ ਗੈਠ ਗੈਠ ਲੱਗੀਆਂ ਛੱਲੀਆਂ ਮੇਲਾ ਮੁਕਤਸਰ ਦਾ ਦੋ ਮਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ ਦੋ ਮਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ ਦੋ ਮਟਿਆਰਾਂ ਚੱਲੀਆਂ ਮੇਲਾ ਮੁਕਤਸਰ ਦਾ ਓ ਪਿੰਡਾਂ ਵਿੱਚੋਂ ਪਿੰਡ ਸੁਣੀਦਾ ਦੀਨਾ ਬਈ ਸਾਉਣ ਮਹੀਨੇ ਮੀਣੀ ਪੈਂਦਾ ਉਹ ਸਾਉਣ ਮਹੀਨੇ ਮੀਣੀ ਪੈਂਦਾ ਸੁੱਕੀਆਂ ਵਗਣ ਜ਼ਮੀਨਾਂ ਬਈ ਤੂੜੀ ਖਾ ਖਾ ਬਲਦ ਹਾਰ ਗਏ ਕੀ ਬਾਤ ਹੈ ਉਹ ਤੂੜੀ ਖਾ ਖਾ ਬਲਦ ਹਾਰ ਗਏ ਗੱਭਰੂ ਗਿੱਜ ਗਏ ਭੀਮਾ ਤੇਰੀ ਬੈਠਕਣੇ ਓਏ ਪਟਿਆ ਕਬੂਤਰ ਚੀਨਾ ਤੇਰੀ ਬੈਠਕਣੇ ਬੈਠੇ ਕਬੂਤਰ ਚੀਨਾ ਤੇਰੀ ਬੈਠਕ ਤੇ ਬੈਠੇ ਕਬੂਤਰ ਚੀਨਾ ਤੇਰੀ ਬੈਠਕ ਤੇ ਬੈਠ ਕਬੂਤਰ ਚੀਨਾ ਤੇਰੀ ਬੈਠਕ ਤੇ ਮਹਿਫਲ ਵਿੱਚ ਰੋਇਲ ਦੇ ਲਾਈ ਖੁਸ਼ੀ ਹਰ ਚਿਹਰੇ ਉੱਤੇ ਛਾਈ ਬਈ ਸਭ ਨੇ ਬਹਿ ਜਾ ਕਰਾਈ ਬਈ ਸਭ ਨੇ ਬਹਿ ਜਾ ਕਰਾਈ ਮੁੰਡੇ ਹਰ ਪੱਖੋ ਸੋਹਣੇ ਨੇ ਪੰਜਾਬੀ ਗੱਭਰੂਆਂ ਵਰਗੇ ਸ਼ੇਰ ਦੱਸੋ ਕਿਸ ਦੇਸ਼ ਚ ਹੋਣੇ ਨੇ ਪੰਜਾਬੀ ਗੱਭਰੂਆਂ ਵਰਗੇ ਸ਼ੇਰ ਹੋਣੇ ਨੇ ਪੰਜਾਬੀ ਗੱਭਰੂਆਂ ਵਰਗੇ ਗੱਭਰੂ ਕਿਸ ਦੇਸ਼ ਚ ਹੋਣੇ ਨੇ ਉਹ ਵਿੱਚ ਸ਼ਰੀਕੇ ਰਹਿਣਾ ਹੋਵੇ ਰਈਏ ਠੋਕ ਵਜਾ ਕੇ ਪਈ ਧੀ ਭੈਣ ਦਾ ਦਈਏ ਨਾ ਮੇਣਾ ਬੋਲੇ ਉਹ ਪਈ ਧੀ ਭੈਣ ਦਾ ਦਈਏ ਨਾ ਮੇਣਾ ਰੱਖੀਏ ਪੱਤ ਵਜਾ ਕੇ ਬਈ ਸੱਥ ਵਿੱਚ ਬੈਠ ਕੇ ਗਾਲ ਨਾ ਕੱਢੀਏ ਕੀ ਬਾਤ ਹੈ ਬਈ ਸੱਥ ਵਿੱਚ ਬੈਠ ਕੇ ਗਾਲ ਨਾ ਕੱਢੀਏ ਤੇ ਨਾ ਕਰੀਏ ਗੱਲ ਲਾ ਕੇ ਬਈ ਮੁੱਕਰ ਜਾਣਾ ਮਰਨ ਬਰੋਬਰ ਸਹੀ ਗੱਲ ਹੈ ਬਾਈ ਮੁੱਕਰ ਜਾਣਾ ਮਰਨ ਬਰੋਬਰ ਤੇ ਰੱਖੀਏ ਬੋਲ ਪੁਗਾ ਕੇ ਗੱਲਾਂ ਕੰਮ ਦੀਆਂ ਸੁਣੋ ਮਿੱਤਰੋ ਕੰਨ ਲਾ ਕੇ ਗੱਲਾਂ ਕੰਮ ਦੀਆਂ ਸੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ ਸੁਣ ਮਿੱਤਰਾ ਗੱਲ ਲਾ ਕੇ ਗੱਲਾਂ ਕੰਮ ਦੀਆਂ ਕਿਹਨੇ ਤਿਆਰੀ ਕਰਾਈ ਹੈ ਬਈ ਸਾਨੂੰ ਤਿਆਰੀ ਕਰਾਈ ਲਖਵੀਰ ਮੈਮ ਨੇ ਹਰਲੀਨ ਮੈਮ ਨੇ ਲਖਵੀਰ ਮੈਮ ਨੇ ਲਖਵੀਰ ਮੈਮ ਲਈ ਜ਼ੋਰਦਾਰ ਤਾੜੀਆਂ ਬਹੁਤ ਸੋਹਣਾ ਬਹੁਤ ਪਿਆਰਾ ਜਿਹਾ ਡਾਂਸ ਇਹਨਾਂ ਦਾ ਮੁੰਡਿਆਂ ਦਾ ਤੁਸੀਂ ਵੱਡੇ ਹੋ ਕੇ ਕੀ ਕਰਨਾ ਬਾਰਵੀਂ ਪਾਸ ਕਰ ਲਈਏ ਕਹਿੰਦਾ ਚਲ ਵੈਰੀ ਗੁੱਡ ਆ ਜਾਓ ਇੱਥੇ ਆ ਜਾਓ ਬਾਈ ਜੀ ਤੁਸੀਂ ਵੱਡੇ ਹੋ ਕੇ ਕੀ ਬਣਨਾ ਬਾਰਵੀਂ ਹੀ ਕਰਨੀ ਹੈ ਪਹਿਲਾਂ ਬਾਰਵੀਂ ਕਰਨੀ ਹੈ ਅੱਗੇ ਦਾ ਫਿਕਰ ਨਹੀਂ ਹੈਗਾ ਬਾਰਵੀਂ ਦੀ ਫਿਕਰ ਹੈ ਜੀ ਪੜ੍ਹਾਈ ਨੂੰ ਬਹੁਤ ਅੱਗੇ ਰੱਖਦੇ ਨੇ ਇਹ ਨਰਸਿੰਗ ਕਰਨੀ ਹੈ ਕਿਆ ਬਾਤ ਹੈ ਵੈਰੀ ਗੁੱਡ ਸਿੰਗਰ ਬਣਨਾ ਕਿਆ ਬਾਤ ਹੈ ਮੈਂ ਇਹਨਾਂ ਨਾਲ ਗੱਲ ਕਰਕੇ ਆਉਣਾ ਪਹਿਲਾਂ ਇੱਕ ਪੈਰਾਗ੍ਰਾਫ ਯਾਦ ਕਰ ਲਓ ਕਿਸੇ ਵੀ ਗਾਣੇ ਦਾ ਤੁਹਾਡੇ ਤੋਂ ਅੱਡ ਸੁਣੂੰਗਾ ਮੈਂ ਤੁਸੀਂ ਡਾਕਟਰ ਬਣਨਾ ਜੀ ਡਾਕਟਰ ਟੀਕਾ ਲਾ ਕੇ ਦਿਖਾਓ ਇਹਦੇ ਉਹ ਪਰਾਂ ਭੱਜ ਗਿਆ ਵੀ ਸੱਚੀ ਨਾ ਕੱਟਦੇ ਕਿਤੇ ਹਾਂਜੀ ਤੁਸੀਂ ਕੀ ਬਣਨਾ ਆਪਣਾ ਬਾਹਰ ਹੀ ਜਾਣਾ ਆਪਣਾ ਬਾਹਰ ਕਿਹੜੇ ਸਕੂਲ ਤੋਂ ਬਾਹਰ ਨਹੀਂ ਹਾਂ ਫੋਰਨ ਉੱਥੇ ਕੀ ਕਰੋਗੇ ਫੋਰਨ ਜਾ ਕੇ ਟਰਾਲੇ ਚਲਾਵਾਂਗੇ ਟਰਾਲੇ ਰੋਇਲ ਗਵਰਨਮੈਂਟ ਚ ਪੜ੍ਹਦਾ ਕੁਛ ਨਾ ਕੁਛ ਤੇਰਾ ਆਪੇ ਬਣ ਜੂਗਾ ਆ ਜਾ ਬਾਈ ਬਾਹਰ ਹੀ ਜਾਣਾ ਜੀ ਸਕੂਲ ਤੋਂ ਬਾਹਰ ਨਹੀਂ ਫੋਰਨ ਜਾਣਾ ਓਕੇ ਵੈਰੀ ਗੁੱਡ ਲਾਅ ਕਰਨਾ ਵੈਰੀ ਗੁੱਡ ਬਹੁਤ ਸੋਹਣੀ ਸੋਚ ਹੈ ਜੀ ਇਹਨਾਂ ਬੱਚਿਆਂ ਦੀ ਮੁੰਡਿਆਂ ਦੀ ਆ ਜਾ ਭਰਾ ਇਹਦਾ ਪੈਰਾਗ੍ਰਾਫ ਸੁਣਾਂਗੇ ਇੱਕ ਗਾਣੇ ਦਾ ਪਹਿਲਾਂ ਤਾੜੀਆਂ ਨਾਲ ਸਵਾਗਤ ਕਰਦੇ ਹਾਂ ਆ ਜਾ ਉਹ ਇਨ ਸਟਰੀਟ ਸਾਡੇ ਹੋ ਗਏ ਟਾਕਰੇ ਖੜ ਗਿਆ ਆਰਮ ਫੜ ਕੇ ਵਾਟਰ ਵਾਟਰ ਹੋ ਗਈ ਮਿੱਤਰਾ ਤੱਕ ਤੱਕ ਹਾਟ ਮੇਰਾ ਤੜਕੇ ਗੋਵੈਂਟ ਕੌਣ ਮਿੱਤਰਾ ਆਉ ਟਕੂਆ ਖੜ ਕੇ ਗੋਵੈਂਟ ਕੌਣ ਮਿੱਤਰਾ ਜ਼ੋਰਦਾਰ ਤਾੜੀਆਂ ਮੁੰਡਿਆਂ ਲਈ ਬਹੁਤ ਸੋਹਣਾ ਮਾਹੌਲ ਬੰਨਿਆ ਥੈਂਕ ਯੂ ਭਰਾ
थैंक यू आ जाओ। हाँ जी जिहड़ियां अज दीआं रौनकां सी जी लग्गियां होईआं सी जी रॉयल कॉन्वेंट स्कूल धूरकोट निहाल सिंह वाला डिस्ट्रिक्ट मोगा दे विच बहुत इंजॉय किया सी बच्चों नाल तुसीं गल्लां बातां देखी ने सारिआं ने जेकर तुसीं भी चाहुंदे हो तुहाडे स्कूलां विच आईए असीं गलबात करिए मस्ती करिए अद्धी छुट्टी सारी प्रोग्राम शूट करिए साडे नाल टाई अप करो असीं तुहाडे स्कूलां विच भी आवांगे ते अगले हफ्ते मिलांगे किसी होर स्कूल दे विच ते बच्चों नाल गलबात तुसीं देखी है जी ते हुण लास्ट दे विच आपां फैकल्टी टीम्स नाल स्कूल दे जिहड़े भी टीचर्स ने मैंबर ने प्रिंसीपल साहिबान ते आपां सारे नाल गलबात करांगे तो बेटा जोरदार ताड़ियां एक बारी जोरदार ताड़ियां टीचर्स लई। हाँ जी हाँ जी बच्चों नाल गलबात तुसीं देखी है जी क्योंकि बच्चे बहुत ज़्यादा ने रौला रप्पा बहुत पै रहा है 2700-2800-3000 के तकरीबन स्कूल दे विच बच्चा हैगा जी पंजाब रॉयल कॉन्वेंट स्कूल दे विच ते आपां टीचर्स नाल डायरैक्टर सर नाल ते सारी मैनेजमेंट नाल गलबात करांगे बेटा एक बार जोरदार ताड़ियाँ सारी मैनेजमेंट ते भरा साडा निखिल आ जाओ वीरे ते सत श्री अकाल वीरे छुट्टी कर दो भी क्लासां च भेज दो जाना है उरी रहना है इत्थे रहना है ते सर कहंदे भी जे शाम तक करना शाम तक भी शो चली जाण दो चलाइए क्लासां च जाना के शो करिए क्या बात है थैंक यू सो मच है थोड़ा प्यार है तो सर होर नाल मेरी रात गल हो रही थी सर कहिंदे सी कहिंदे गर्मी बहुत हो जानी है तो भी आप छेती छेती नवेड़ के काम बच्चों को घरें भेजांगे तो पर थोड़ा बहुत सारा प्यार बेटा एक बार जोरदार ताड़ियाँ अपने लिए तो मेरे स्कूल बारे दो शब्द क्योंकि बच्चों ने गाह बहुत पार किया रौनक लगी हुई है पर फिर भी दो शब्द स्कूल लई सब तो पहले तो MH1 का साढ़े स्कूल चाली बहुत बहुत थैंक यू जी थैंक यू सर थैंक यू थोड़ा बहुत बहुत थैंक यू तुसी बहुत रौनक लाई हैं थैंक यू सर एंड साढ़े टीचर्स एंड स्टूडेंट्स ने पूरी एनर्जी दे नाल शो नू कंप्लीट किया जी इन्नी गर्मी विच भी सारे स्टूडेंट पूरी एनर्जी च है जी जी एंड ये सब साढ़े स्कूल दे हार्ड वर्किंग स्टाफ करके पॉसिबल है जी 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 साढ़े स्कूल नू नेक्स्ट सेशन दे विच 25 साल कंप्लीट हो जाने क्या बात है मुबारक तुहानू बर्ता बेटा जोरदार ताड़ियां अप्लॉज फॉर दिस अपने स्कूल लई हाँ जी सो इदां ही असी हर साल जिन्नियां भी तुसी एक्टिविटीज़ देखियां जी जी चाहे वह स्पोर्ट्स है चाहे वह आर्ट एंड क्राफ्ट है अकैडमिक्स तो असी अपने एरिया दे विच स्कूल दी परफॉर्मेंस साडी बेस्ट रहिंदी है जी एंड इदां ही बेस्ट रहूगी क्या बात है बहुत चंगा लगा सानू भी करदा कि MH1 ਸਾਡੇ ਸਕੂਲ ਵਿੱਚ ਆਉਂਦਾ ਹੈ ਜੀ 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 ਐਂਡ ਅਸੀਂ ਨਵੀਂ ਤੋਂ ਨਵੀਂ ਜਰੂਰ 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 ਜੀ ਤਿਆਰ ਰੱਖਿਓ ਸਾਨੂੰ ਬਹੁਤ ਚੰਗਾ ਲੱਗਿਆ ਅਸੀਂ ਬਹੁਤ ਸਕੂਲਾਂ ਵਿੱਚ ਜਾਂਦੇ ਆ ਸਟਰੈਂਥ ਬਹੁਤ ਜ਼ਿਆਦਾ ਲੱਗੀ ਇਸ ਸਕੂਲ ਦੀ ਜੀ ਇਹ ਸੱਚੀ ਮੈਂ ਦਿਲੋਂ ਕਹਿ ਰਿਹਾ ਅਸੀਂ ਘੱਟੋ ਘੱਟ 150-200 ਐਪੀਸੋਡ ਅੱਧੀ ਛੁੱਟੀ ਸਾਰੀ ਦੇ ਹੁਣ ਤੱਕ ਕਰ ਚੁੱਕੇ ਆ ਪਰ ਜਿੱਦਾਂ ਦਾ ਮਾਹੌਲ ਬੇਟਾ ਰਾਇਲ ਕਨਵੈਂਟ ਸਕੂਲ ਇੱਥੇ ਤੁਹਾਡੇ ਆਪਦੇ ਸਕੂਲ ਦਾ ਮਿਲਿਆ ਸੱਚੀ ਸਾਨੂੰ ਨਹੀਂ ਮਿਲਿਆ ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਦੇ ਸਕੂਲ ਲਈ ਅਤੇ ਬਹੁਤ ਇੰਜੋਏ ਕੀਤਾ ਜੀ ਕਰਾਊਡ ਬਹੁਤ ਜ਼ਿਆਦਾ ਬੱਚੇ ਬਹੁਤ ਜ਼ਿਆਦਾ ਤੁਸੀਂ ਦੇਖ ਰਹੇ ਹੋ ਜੀ ਅਤੇ ਲਾਸਟ ਦੇ ਵਿੱਚ ਹੁਣ ਅੱਧੀ ਛੁੱਟੀ ਸਾਰੀ ਗਾਣਾ ਚੱਲੂਗਾ ਜੀ ਅਤੇ ਸਾਰੇ ਬੱਚੇ ਡਾਂਸ ਕਰਨਗੇ ਟੀਚਰਸ ਵੀ ਡਾਂਸ ਕਰਨਗੇ ਇੰਜੋਏ ਕਰਨਗੇ ਅਗਲੇ ਹਫ਼ਤੇ ਮਿਲਾਂ ਕਿਸੇ ਹੋਰ ਸਕੂਲ ਦੇ ਵਿੱਚ ਜੇ ਤੁਸੀਂ ਚਾਹੁੰਦੇ ਤੁਹਾਡੇ ਸਕੂਲਾਂ ਵਿੱਚ ਆਈ ਸਾਡੇ ਨਾਲ ਟਾਈ ਅਪ ਕਰੋ ਅਤੇ ਬਾਏ ਬਾਏ ਜੀ ਵਿਪਨ ਜੋਸ਼ੀ ਨੂੰ ਦਿਓ ਆ ਗਿਆ ਅਤੇ ਅੱਧੀ ਛੁੱਟੀ ਸਾਰਿਆਂ ਨੂੰ ਪਿਆਰ ਕਰਦੇ ਰਹੋ ਅਤੇ ਬਾਏ ਬਾਏ ਜੀ ਲਾ ਦਿਓ ਜੀ ਗਾਣਾ ਅੱਧੀ ਛੁੱਟੀ ਸਾਰੀ